जिनको नदर कर्म होवे हृदय इतना समाणी, पीवो अमृत सदा रहो हर रंग, जपियो सारी पानी, कह नानक सदा गावो ए सच्ची बाणी। धन वाहिगुरु साहिब जी, गौड़ी बैराजन महला चौथा, नित दिन सो रात लालच करे पर मैं परमाया, विगार फिरे विगारिया सिर भार उठाया, जो गुर की जन सेवा करे सो कर के कम हर लाया, मेरे राम तोड़ बंधन माया कर के कम लाए, नित हर गुण गावे हर नाम समाए, मेरे राम तोड़ बंधन माया कर के कम लाए, नित हर गुण गावे हर नाम समाए, रहा नर प्राणी चाकरी करे नरपतु राजे अर्थ सब माया, कै बंदे कै डान ले कै नरपत मर जाया, धन धन सेवा सफल सत गुरु की, जित हर हर नाम जप हर सुख पाया, नित सौदा सूद कीचै बहु भांत कर माया कै ताई, जा लाहा दे ता सुख मने टूटे मर जाई, जो गुण सांझी गुर स्यों करे नित नित सुख पाई, जितनी भूख अन रस साध है तितनी भूख फिर लागे, जिस हर आप कृपा करे सो विचे सिर गुर आगे, जन नानक हर रस तृप्तिया फिर भूख ना लागे, जितनी भूख अन रस साध है कितनी भूख फिर लागे, जिस हर आप कृपा करे सो विचे सिर गुर आगे, जन नानक हर रस तृप्तिया फिर भूख ना लागे।
खालसा वाहेगुरु जी की फतेह। सतगुरु धन श्री गुरु ग्रंथ साहिब महाराज जी की पावन पवित्र गोद अंदर रोजाना की तरह शामा वेले दे दीवान दियां हाजरियां भर रहे अति सत्कारयोग सतसंगी जनों, सतगुरु जी की पावन बाणी का पाठ गुरबाणी का कीर्तन आप जी ने सतगुरु की गोद में बैठ के श्रवण किया है। आओ चल रही लड़ीवार पावन बाणी की विचार तुहानू गुरु रामदास महाराज तिन्हां दी रचना तो उचार किए हुए पावन शब्द का आप जी ने कीर्तन अते पाठ श्रवण किया है। गुरदेव के अमोलक वचना की विचार आरंभ करने तो पहला एक बार गुरु मर्यादा नूं मुख रखदे होया दोबारा तो फतेह की सांझ पाओ। सारी संगत आखो जी वाहिगुरु जी का खालसा वाहिगुरु जी की फतेह। दुनिया के अंदर कोई भी मनुख अपना काम छड़ के दूजे का काम तां करता है जे उन्हूं दूजे के काम विच कोई उदी निजी जरूरत पूरी हुंदी होवे। जे मनुख संसार ते निजी गरज तो उपर उठ के काम करता है किसी का सवारदा है तो उन्हूं गुरमत के मुताबिक सेवा किया जाता है। जो मनुख किसी का कोई काम सवारदा है पर उहदे पिछे अपना उहदा कोई स्वार्थ खड़ा है कोई निजी गरज खड़ी है इहदा अर्थ ये नहीं कि वह मनुख मेरे काम आया जां मैं उसके काम आया उहदे पिछे मेरा जां उसका स्वार्थ खड़ोता सी। दुनिया की वैसे बहुत गिनती इत्थे खलोती है मनुख किसी के काम तां आउंदा है जे चाहुंदा है कि यह मेरे काम आउंदा है कि नहीं आउंदा। संसार की सोच ही इत्थे कभी तुसी दुनिया नूं ध्यान ना वेखना तुसी लगातार किसी के काम आउंदे जाओ लगातार किसी की मदद करते जाओ कितने ना कितने संसार ते साडे अंदर ख्याल आएगा मैं इन्नी वार इहदे काम आया जो मैनू जरूरत पई एक बार भी नहीं आया जो मैनू गरज पई मैनू जरूरत पई इसकी मेरे तो कन्नी कतरा के भज गया। अज के पावन शब्द में सतगुर ने इस संबंध में बड़े प्यारे ख्याल के बड़े प्यारे उपदेश बख्शिश किए हैं। पहला आप शब्द दियां रहाओ वाली तुक विचारांगे ताकि बाकी बंदा की सानू समझ सौखे तरीके ना पै सके। कोई भी दुनिया का मनुख बंधना दे विच जिंदगी जूनी नहीं चाहता चाहे वह बंधन परिवार के क्यों ना हो। तुसी कभी अपने बच्चों से जमा के वेखना तुसीं अपने बच्चों के उपर भी जे ज्यादा बंधन कसण की कोशिश करोगे तो वह तुहाडे बंधना तो निकल की कोशिश करोगे तो बहुत वारी ज्यादा बंधना में रखने नाल बच्चे ज्यादा बिगड़ भी जाते हैं। बहुत वारी इंज भी होंदा है कि मनुख ज्यादा बंधना च रखे आप सारे काम वो करे जेडे संसार नूं प्रवान होण गुरु नूं प्रवान ना होण पर जो बच्चों की वारी आवे तो उन्होंने उन्हां वास्ते को हद निश्चित की जाए। परसों भी आप गल की सी जेल बहुत वड्डी हुंदी है पर वह चंगी इस करके नहीं लगती कि वह बंधन है घर इस करके चंगा लगता है क्योंकि घर की चाबी तुहाडे कोल है जदों मर्जी चाहो तुसी अपने घर जा सकते हो अपने घर आ सकते हो जदों जी चाहो तुसी बना के कुछ खा सकते हो। दुनिया के अंदर बंधन बहुत ने पर जिन्हें भी दुनिया के मत ने उन्होंने ख्याल यह प्रगटाया कि तुसी इत्थे जो मर्जी करी जाओ तुहानू मरण तो बाद मुक्ति प्राप्त होएगी। गुरमत ने इस संबंध में बड़े प्यारे ख्याल दिते ने गुरमत का उपदेश है बूए हुए जो मुक्त दोगे तेरी मुक्त न जाने कोई ना।
जे बंधन होने पे ने तो मुक्ति की बात में सू की जरूरत है। तुसी किसी दुकान पर जाते हो कभी इंज होया कि तुसी पैसे हुण दे दिओ डॉलर हुण दे दिओ तो तुहानू कहण जिहड़ा सौदा है जिहड़ी वस्तु है वह तुसी अगले जन्म च लै लिओ साडे कोल कभी इंज होया तुसी कोई चीज खरीद घर खरीदना हो तुहानू कहण किश्ता हुण भर जाओ तो घर अगले जन्म च लै लिओ पर धर्म की दुनिया च इंज हुंदा आया हो रहा है कि तुसी इत्थे आ करो तुहाडे वास्ते अगे बहुत सोहने घर बने चंगे करोगे तुहाडे वास्ते बिस्तर तुहाडे वास्ते बहुत सोहना स्वर्ग है माड़े करोगे तुहाडे वास्ते नरक है तुहाडे वास्ते दोजक है। धन गुरु रामदास महाराज जी ने अज के पावन शब्द विच बख्शिश की है कहिंदे मेरे राम तोड़ बंधन माया ध्यान सुनना बड़िया प्यारिया गल्लां ने मेरे गुरु दियां हे मेरे राम हे मेरे अकाल पुरख वाहिगुरु जी मैनू बंधना तो मुक्त कर दिओ मैनू बंधना तो मुक्त कर दिओ भाव मैनू आजादी दिओ मैं आजाद होना चाहुंदा मेरा दम टुटण लग पिया है गुलामी दे विच मैं आजाद होना चाहुंदा। शरीरक तौर पर कोई सानू गुलाम करे तो यह गल मनी जा सकती है कि वह साढ़े पे जुल्म कर रहे हैं पर मन करके पता नहीं संसार की बहु गिनती किन्निया की गुलामी चल रही है किन्ना कुछ अपने दिमाग च मनुख पा के बैठा होया है जिन्हों गुरमत ने बड़े सुंदर तरीके समझाया है कहिंदे मेरे राम तोड़ बंधन माया मेरे माया के बंधन तोड़ देवो की करो घर के काम लाए मैनू घर के काम लाओ मैं अपना घर का काम छड़ के मैं होर ही काम तुरिया करदा मैं अपना निज का काम छड़ के होर ही कुछ करी जा रहा मेरे बंधन तोड़ दिओ बंधन तोड़ के मैनू आजाद कर दिओ ते पाकां वाले डॉक्टर इलाज बाद विच करदा पहला डॉक्टर बीमारियां तो जानकारी दिंदा है बंधन तड़ावांगे ते तां पहला ते बंधन गिणीए बंधन है कोई मनुख मनण नू तैयार है कि सानू बंधन है क्यों पाकां वाले आपां मनदे वी सानू बंधन हैगे कि नहीं हैगे हैगे ने ना केड़े केड़े ने भला बंधन सतगुरु नूं पुछिए आपां सिर्फ सतगुरु कोलों पुछणा वा मैं अपनी जगह समय पड़चोड़ कर लैणी भी वह बंधन मैनू हैगे ने कि नहीं हैगे तुसीं अपनी जगह पड़चोड़ कर लैणी है। सतगुरु जी कहिंदे काम क्रोध लोभ मोह मन लीना काम क्रोध लोभ मोह मन लीना मन इन्हां बंधना विच लीन होया पिया है लीना लीन होया पिया है बंधन काट मुक्त गुर कीना हुण समझ लग गई बंधन किहड़े काम वासनावां क्रोध बिना वजह का क्रोध जीवन दे विच भारू कीता होया है काम क्रोध लोभ अगे की है जी मोह ये बंधन किसे ने पाए साढ़े ते किने पाए जी आपे पाए आपे पाए कि किसे पा दिते गवांढी ने दिना पाए आपे पाए ने। सतगुरु जी कहिंदे ने ताई ते बाणी च आख्या भुले मार्ग जिन्हें बताया सानू भुले होए नू रस्ता भुल जाना कोई वड्डी गल नहीं रस्ते भुल जाना कोई वड्डी गल नहीं पर भुलण तो बाद कोई दस देवे ते रस्ते तू गलत पै गया भुल गया फिर ते सही रस्ते पै जाना चाहिए ना कहिंदे भुले मार्ग जिन्हें बताया ऐसा गुर वड भागी पाया सिमर मना सिमर दा अर्थ है हुण ओह रस्ता छड्डी ना जिहड़ा गुरु ने एक बार दृढ़ करा दिता है जे एक बार भुलिया फिर गलत रस्ते तुरिया जाना फिर दसण वाले का की लाभ को लाभ है कहिंदे सिमर मना राम नाम चितारे बस रहे हिरदय गुर चरण प्यारे काम क्रोध लोभ मोह मन लीना बंधन काट मुक्त गुर की ना हुण गल समझ आ गई बंधन इत्थे पै गए
ਇੱਥੇ ਮਨੁੱਖ ਨੂੰ ਬੰਧਨਾਂ ਨੇ ਘੇਰਿਆ ਹੋਇਆ ਤੇ ਇਹ ਬੰਧਨ ਕਿਸੇ ਗੁਆਂਢੀ ਨੇ ਨਹੀਂ ਪਾਏ ਤੇ ਮਨੁੱਖ ਨੇ ਗੁਰਦੁਆਰੇ ਕੀ ਲੈਣ ਆਉਣਾ ਸੀ ਇਹਨਾਂ ਬੰਧਨਾਂ ਨੂੰ ਕਟਾਉਣ ਵਾਸਤੇ ਅਸੀਂ ਕੀ ਕੀਤਾ ਅਸੀਂ ਹੋਰ ਬੰਧਨ ਮੰਗਣ ਆ ਗਏ ਅਸੀਂ ਕੀ ਆ ਗਏ ਅਸੀਂ ਕਿਹਾ ਮਹਾਰਾਜ ਸਾਡੇ ਬਾਪੂ ਦੇ ਬੰਧਨ ਥੋੜੇ ਸੀ ਜਿਹੜੇ ਉਹਨਾਂ ਨੇ ਮੰਗੇ ਦਾਦੇ ਨੇ ਵੀ ਜਿਹੜੇ ਮੰਗੇ ਉਹ ਥੋੜੇ ਸੀ ਮੈਨੂੰ ਹੋਰ ਦੇ ਦਿਓ ਅਸੀਂ ਕੀਤਾ ਹੋਰ ਬੰਧਨ ਮੰਗਣ ਆ ਗਏ ਗੁਰੂ ਕੋਲੋਂ ਕਟਾਉਣ ਘੱਟ ਆਏ ਨੇ ਬੰਧਨਾਂ ਨੂੰ ਮੰਗਣ ਜ਼ਿਆਦਾ ਆ ਗਏ ਮੈਨੂੰ ਆਹ ਵੀ ਦੇ ਦਿਓ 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 ਸਾਰਾ ਆਪਣੀ ਮੌਤ ਦਾ ਸਮਾਨ ਇਕੱਠਾ ਕਰ ਲਿਆ ਸਾਰਾ ਆਪਣੀ ਮੌਤ ਦਾ ਸਮਾਨ ਇਕੱਠਾ ਕਰ ਲਿਆ ਹੁਣ ਆਪਾਂ ਬੰਧਨਾਂ ਬਾਰੇ ਪੁੱਛਣਾ ਵੀ ਬੰਧਨਾਂ 'ਚ ਪਾਇਆ ਕਿਹਨੇ ਭਗਤ ਕਬੀਰ ਜੀ ਕੋਲੋਂ ਮਦਦ ਲੈਣੀ ਅੱਜ ਆਪਾਂ ਭਗਤ ਕਬੀਰ ਜੀ ਨੂੰ ਪੁੱਛਣਾ ਵੀ ਆਹ ਜਿਹੜਾ ਸੰਸਾਰ ਬੰਧਨਾਂ ਵਿੱਚ ਪਿਆ ਇਹਨਾਂ ਨੂੰ ਸਮਝਾਓ ਵੀ ਇਹ ਬੰਧਨਾਂ 'ਚ ਪਾਇਆ ਕਿਹਨੇ ਤੇ ਭਗਤ ਕਬੀਰ ਜੀ ਨੇ ਜਿਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਉਹਨਾਂ ਵਿਚਾਰਿਆਂ ਨੂੰ ਸ਼ਾਇਦ ਪਤਾ ਵੀ ਨਹੀਂ ਹੋਣਾ ਉਹਨਾਂ ਜਨਵਰਾਂ ਨੂੰ ਪਤਾ ਵੀ ਨਹੀਂ ਜਿਹਨਾਂ ਦੀਆਂ ਉਦਾਹਰਨਾਂ ਭਗਤ ਕਬੀਰ ਜੀ ਨੇ ਦਿੱਤੀਆਂ ਵੀ ਸਾਡਾ ਨਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਤੇ ਜਿਹੜੇ ਧਰਤੀ ਦੇ ਸਰਦਾਰ ਹੋਣ ਵਾਲੇ ਨੇ ਇਹਨਾਂ ਨੂੰ ਮਤ ਦੇਣ ਲਈ ਸਾਡੀਆਂ ਗੱਲਾਂ ਸਮਝਾਈਆਂ ਵੀ ਇਹਨਾਂ ਵੱਲ ਦੇਖ ਲਓ ਭਗਤ ਕਬੀਰ ਜੀ ਕਹਿੰਦੇ ਵਿਖੇ ਬਾਚ ਕਲੀ ਕਲੀ ਤੁਕ ਨੂੰ ਸਮਝਣਾ ਭਗਤ ਬਾਣੀ ਜੇ ਸਾਨੂੰ ਪੜ੍ਹਨ ਦੀ ਆਦਤ ਪੈ ਜਾਏ ਨਾ ਤੁਸੀਂ ਉਹਨਾਂ ਤਾਂ ਹੀ ਵਾਰ ਵਾਰ ਕਿਹਾ ਜਾਂਦਾ ਘਰ ਵਿੱਚ ਸਟੀਕਾਂ ਲਖੋ ਲਿਆ ਕੇ ਥੋੜ੍ਹੇ ਬਹੁਤੇ ਸ਼ਬਦਾਂ ਦੀ ਅਰਥਾਂ ਸਹਿਤ ਪਾਠ ਕਰਨ ਦੀ ਕੋਸ਼ਿਸ਼ ਕਰੋ ਇੰਟਰਨੈਟ ਹੈ ਘਰਾਂ 'ਚ ਤੁਸੀਂ ਪੜ੍ਹ ਸਕਦੇ ਹੋ ਕੋਈ ਔਖਾ ਕੰਮ ਨਹੀਂ ਹੈ ਸ਼ਬਦ ਜਦੋਂ ਪੜ੍ਹਿਆ ਜਾਂਦਾ ਨਾ ਰਾਗੀ ਸਿੰਘ ਗਾਉਂਦੇ ਨੇ ਵੀ ਸਾਵਨ ਸੁੰਦਰ ਰਾਮ ਮਈਆ ਮੇਰਾ ਮਨ ਲਾਗਾ ਬਹੁਤ ਸਿਰ ਵੱਜਦਾ ਸਾਰਿਆਂ ਦਾ ਇੰਝ ਲੱਗਦਾ ਸਾਰੇ ਇੱਥੋਂ ਹੁਣ ਬ੍ਰਹਮ ਗਿਆਨੀ ਹੋ ਕੇ ਉੱਠਣੇ ਨੇ ਉੱਥੇ ਬਾਹਰ ਜਾਂਦਿਆਂ ਪੁੱਛ ਲਓ ਇਹ ਸਾਵਰ ਸੁੰਦਰ ਰਾਮ ਮਈਆ ਕੌਣ ਸੀ ਹੋ ਸਕਦਾ ਵਿੱਚ ਕੋਈ ਬਾਬੇ ਦਾ ਚੇਲਾ ਬੈਠਾ ਹੋਵੇ ਉਹ ਕਹੇ ਸਾਡਾ ਸਾਵਰ ਸੁੰਦਰ ਰਾਮ ਮਈਆ ਮੇਰਾ ਮਨ ਲਾਗਾ ਤੋਹੇ ਉਹ ਆਪਣੇ ਬਾਬੇ ਦੇ ਪੈਰਾਂ ਦਾ ਧਿਆਨ ਧਰੀ ਜਾਂਦਾ ਹੋਵੇ ਕਿਹੜੇ ਸਾਵਰ ਸੁੰਦਰ ਰਾਮ ਮਈਆ ਦੀ ਗੱਲ ਕੀਤੀ ਹੈ ਕਿਹਨੂੰ ਕਿਹਾ ਸਾਵਰ ਸੁੰਦਰ ਰਾਮ ਮਈਆ ਮੇਰਾ ਮਨ ਲਾਗਾ ਤੋਹੇ ਉਹ ਕਿਹਨੂੰ ਕਿਹਾ ਕਿਹੜੇ ਰੱਬ ਦੀ ਗੱਲ ਕੀਤੀ ਹੈ ਇਹਨੀ ਤੇ ਸਮਝ ਹੋਣੀ ਚਾਹੀਦੀ ਫਿਰ ਮਨੁੱਖ ਅੱਗੇ ਤੁਰੇਗਾ ਨਾ ਹੁਣ ਭਗਤ ਕਬੀਰ ਜੀ ਕਹਿੰਦੇ ਨੇ ਵਿਖੇ ਬਾਚ ਗੱਲ ਗੱਲ ਕੀਤੀ ਸੀ ਵਿਖ ਦਰ ਤੇ ਜ਼ਹਿਰ ਜ਼ਹਿਰ ਬੰਦੇ ਨੂੰ ਮਾਰਦੀ ਹੈ ਮਨ ਨੂੰ ਕਿਹਾ ਵਿਖੇ ਬਾਚ ਹਰ ਰਾਚ ਜ਼ਹਿਰ ਛੱਡਦੇ ਤੇ ਅੰਮ੍ਰਿਤ ਪੀਂਦਾ ਕੀ ਛੱਡਦੇ ਜ਼ਹਿਰ ਛੱਡਦੇ ਤੇ ਅੰਮ੍ਰਿਤ ਪੀਂਦਾ ਜ਼ਹਿਰ ਕੀ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਬੁਰੀਆਂ ਆਦਤਾਂ ਵਿਸ਼ੇ ਵਿਕਾਰ ਛੱਡਦੇ ਤੇ ਅੰਮ੍ਰਿਤ ਪੀ ਘੁੱਟ ਘੁੱਟ ਵਿਖੇ ਬਾਚ ਹਰ ਰਾਜ ਸਮਝ ਮਨ ਬੌਰਾ ਰੇ ਹੇ ਮਨ ਬੌਰਿਆ ਜ਼ਹਿਰ ਵਾਲਾ ਪਾਸਾ ਛੱਡਦੇ ਤੇ ਅੰਮ੍ਰਿਤ ਵਾਲਾ ਪਾਸਾ ਚੁਣ ਲੈ ਵਿਖੇ ਬਾਚ ਹਰ ਰਾਜ ਸਮਝ ਮਨ ਬੌਰਾ ਰੇ ਨਿਰਭੈ ਹੋਏ ਪਾਠ ਤਾਂ ਬਹੁਤ ਕਰਦੇ ਹਾਂ ਪਰ ਨਿਰਭਉ ਨਹੀਂ ਹੁੰਦੇ ਪਾਠ ਤਾਂ ਬਹੁਤ ਕਰਦੇ ਹਾਂ ਪਰ ਅਸੀਂ ਨਿਰਭਉ ਨਹੀਂ ਹੁੰਦੇ ਪਾਠ ਕਰਦੇ ਕਰਦੇ ਨਿਰਭਉਣਾ ਸੀ ਨਾ ਅਸੀਂ ਨਾਲ ਨਾਲ ਡਰੀ ਵੀ ਜਾ ਰਹੇ ਹਾਂ ਨਿਰਭਉ ਹੋਏ ਨਾ ਹਰ ਭਜੇ ਮਨ ਬੌਰਾ ਰੇ ਗਹਿਓ ਨਾ ਰਾਮ ਜਹਾਜ ਰਮੇ ਹੋਏ ਪਰਮੇਸ਼ਰ ਜਿਹੜਾ ਜਹਾਜ ਸੀ ਉਹਨੂੰ ਨਹੀਂ ਫੜਿਆ ਉਹਨੂੰ ਗ੍ਰਹਿਣ ਨਹੀਂ ਕੀਤਾ ਤੂੰ ਅੰਮ੍ਰਿਤ ਵਾਲਾ ਪਾਸਾ ਨਹੀਂ ਚੁਣਿਆ ਇਸ ਮਨ ਨੂੰ ਸਮਝਾਉਣ ਲਈ ਉਦਾਹਰਨ ਪਹਿਲੀ ਕਿਹੜੀ ਦਿੱਤੀ ਹਾਥੀ ਦੀ ਕਾਲ ਭੂਤ ਕੀ ਹਸਤਨੀ ਕਾਲ ਭੂਤ ਕੀ ਹਸਤਨੀ ਕਾਲ ਭੂਤ ਕਲਭੂਤ ਢਾਂਚਾ ਨਕਲੀ ਹਾਥੀ ਨੂੰ ਕਿੱਦਾਂ ਫੜਿਆ ਜਾਂਦਾ ਬੜਾ ਤਾਕਤਵਰ ਹੈ ਅੰਨੀ ਤਾਕਤ ਹੈ ਉਹਦੇ ਵਿੱਚ ਵੱਡੇ ਵੱਡੇ ਰੁੱਖ ਪੜ ਦਿੰਦਾ ਪਰ ਇੱਕ ਕਮਜ਼ੋਰੀ ਉਹਦੇ ਵਿੱਚ ਵਾਸ਼ਨਾਵਾਂ ਦਾ ਅੰਨਾ ਵਾਸ਼ਨਾਵਾਂ ਦਾ ਅੰਨਾ ਹੋਣ ਕਰਕੇ ਜਦੋਂ ਉਹਨੂੰ ਫੜਦੇ ਨੇ ਇੱਕ ਹਥਨੀ ਤਿਆਰ ਕਰਦੇ ਨਕਲੀ ਕਾਲਭੂਤ ਕਲਭੂਤ ਢਾਂਚਾ ਨਕਲੀ ਤਿਆਰ ਕਰਕੇ ਬਹੁਤ ਵੱਡਾ ਧਰਤੀ 'ਚ ਟੋਆ ਪੱਟ ਕੇ ਉੱਪਰ ਕੱਖ ਕਾਨੇ ਰੱਖ ਦਿੰਦੇ ਨੇ ਉੱਪਰ ਖਿਲਾਰ ਦਿੰਦੇ ਨੇ ਅੰਨਾ ਹੋਇਆ ਆਉਂਦਾ ਹੈ ਉਹਦੇ ਵਿੱਚ ਡਿੱਗ ਪੈਂਦਾ ਹੈ ਦੋ ਦਿਨ ਚਾਰ ਦਿਨ ਭੁੱਖਿਆ ਰੱਖਦੇ ਨੇ ਨਟਾੜ ਹੁੰਦਾ ਹੈ ਸੁੰਬੇ ਮਾਰ ਮਾਰ ਕੇ ਉਹ ਹਾਥੀ ਹੈ ਮੁੜ ਕੇ ਉਹਦੇ ਸਿਰ ਤੇ ਇੱਕ ਮਹਾਵਤ ਬੈਠਦਾ ਹੈ
ਸ਼ਹਿਰਾਂ ਵਿੱਚ, ਗਲੀਆਂ ਵਿੱਚ, ਪਿੰਡਾਂ ਵਿੱਚ ਜਦੋਂ ਕਿਸੇ ਦਾ ਨਿਆਣਾ ਰੋਂਦਾ ਹਾਥੀ ਵਾਲੇ ਨੂੰ ਆਵਾਜ਼ ਮਾਰਦੇ, ਭਾਈ ਮਾੜ ਜਾ ਪਿੱਠ ਤੇ ਢਾ ਵੀ ਹੁੰਦਾ ਦਵਾਈ, ਵਧਾਰੀਆਂ ਕਰਨ ਜੋਗਾ ਰਹਿ ਗਿਆ, ਮਨ ਪਰਚਾਵੇ ਜੋਗਾ। ਇੰਨਾ ਤਾਕਤਵਰ ਇੱਕ ਮਹਾਵਤ ਦੇ ਕੁੰਡੇ ਦੇ ਅਧੀਨ ਹੋ ਗਿਆ। ਕਾਲ ਭੂਤ ਕੀ ਹਸਤਨੀ ਮਨ ਬੌਰਾਰੇ, ਹੇ ਮਨ ਬੌਰਿਆ ਕਾਲ ਭੂਤ ਕੀ ਹਸਤਨੀ, ਚਲਤ ਰਚਿਓ ਜਗਦੀਸ਼, ਜਗਤ ਦਾ ਇਸ ਮਾਰਗ ਦਾ ਚਲਤ ਵੇਖ, ਕਾਮ ਸੁਵਾਏ ਕਾਮ ਸੁਵਾਏ ਗੱਜ ਬਸ ਪਰੇ। ਹਾਥੀ ਕਾਮ ਵਾਸ਼ਨਾ ਕਰਕੇ ਵਸ ਵਿੱਚ ਪੈ ਗਿਆ। ਕਾਮ ਸੁਆਏ ਗੱਜ ਬਸ ਪਰੇ ਮਨ ਬੌਰਾਰੇ, ਜਿਵੇਂ ਹਾਥੀ ਵਾਸ਼ਨਾਵਾਂ ਦੇ ਅਧੀਨ ਹੋਣ ਕੇ ਇੱਕ ਮਹਾਵਤ ਦੇ ਅਧੀਨ ਹੋ ਗਿਆ, ਤੂੰ ਹੀ ਆਪਣੀਆਂ ਵਾਸ਼ਨਾਵਾਂ ਦੇ ਅਧੀਨ ਹੁਣ ਸਮਝ ਆ ਗਈ ਨਾ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ ਬੰਧਨ ਕਾਟ ਮੁਕਤ ਗੁਰ। ਜੇ ਹਾਥੀ ਅੰਦਰ ਇਹ ਐਬ ਨਾ ਹੁੰਦਾ ਉਹਨੂੰ ਕੋਈ ਫੜ ਸਕਦਾ ਸੀ? ਬੰਦੇ ਅੰਦਰ ਇਹ ਐਬ ਨਾ ਹੁੰਦਾ, ਅੱਜ ਕਿੰਨੇ ਬੰਦੇ ਇਸ ਵਾਸ਼ਨਾਵਾਂ ਦੇ ਕਰਕੇ ਕੋਈ ਏਡਜ ਦੇ ਨਾਲ ਲੜ ਰਿਹਾ ਹੈ, ਕੋਈ ਜੇਲ੍ਹਾਂ ਵਿੱਚ ਬੈਠਾ ਹੈ, ਕੋਈ ਕਤਲੋ ਗਾਰ ਹੋ ਗਈ, ਪਰਿਵਾਰਾਂ ਦੇ ਪਰਿਵਾਰ ਟੁੱਟ ਕੇ, ਵਾਸ਼ਨਾਵਾਂ ਨੇ ਸੰਸਾਰ ਤਬਾਹ ਨਹੀਂ ਕੀਤਾ? ਕਿੰਨੀ ਪਿਆਰੀ ਗੱਲ ਕਹੀ। ਹਾਥੀ ਨੂੰ ਤੇ ਸ਼ਾਇਦ ਪਤਾ ਨਹੀਂ ਹੋਣਾ ਵੀ ਮੇਰੀ ਇਸ ਨਲਾਇਕੀ ਦੀ ਉਦਾਹਰਣ ਬੰਦੇ ਨੂੰ ਦਿੱਤੀ ਹੈ ਵੀ ਮੇਰੇ ਵਰਗਾ ਨਾ ਬਣ ਜਾਈ। ਹੁਣ ਇਹ ਤੋਂ ਇੱਕ ਗੱਲ ਸਮਝ ਆ ਗਈ, ਬੰਦਾ ਕੋਈ ਆਣ ਕੇ ਕਹੇ ਵੀ ਭਾਈ ਜੀ ਗਿਆਨੀ ਜੀ ਹਾਥੀ ਦੀ ਜੂਨ ਹੁੰਦੀ ਹੈ, ਕੋਈ ਆਣ ਕੇ ਬੰਦਾ ਪੁੱਛੇ ਹਾਥੀ ਦੀ ਜੂਨ ਹੁੰਦੀ ਹੈ ਤੇ ਕਹਿਣਾ ਪਵੇਗਾ ਬਾਬਾ ਗੁਰੂ ਜੀ ਕਹਿੰਦੇ ਹੁੰਦੀ ਨਹੀਂ, ਹਾਥੀ ਦੀ ਜੂਨ ਵਿੱਚ ਉਹ ਬੰਦਾ ਪਿਆ ਹੋਇਆ ਜਿਹੜਾ ਵਾਸ਼ਨਾਵਾਂ ਦੇ ਵਿੱਚ ਅੰਨਾ ਹੋ ਕੇ ਸੰਸਾਰ ਦੇ ਬੰਧਨਾਂ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ, ਉਹ ਹਾਥੀ ਦੀ ਜੂਨ ਭੋਗ ਰਿਹਾ। ਐਡਾ ਵੱਡਾ ਹਾਥੀ ਉਹਦੀ ਸੁਰਤ ਵਿੱਚ ਬੈਠਾ ਹੈ। ਦੂਜੀ ਉਦਾਹਰਣ ਕੀ ਦਿੱਤੀ, ਬਾਂਦਰ ਦੀ, ਮਰਗਟ ਮੁਸ਼ਤੀ ਅਨਾਜ ਕੀ। ਮਰਗਟ ਕਿਹਨੂੰ ਕਹਿੰਦੇ ਜੀ? ਬਾਂਦਰ ਨੂੰ। ਏਡੇ ਵੱਡੇ ਮਹਾਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਂਦਰ ਦੀ ਉਸ ਨਲਾਇਕੀ ਦੀ ਉਦਾਹਰਣ ਦੇ ਕੇ ਸਮਝਾਇਆ, ਕਿਹਨੂੰ ਸਮਝਾਇਆ ਜੀ? ਮਨ ਨੂੰ ਸਮਝਾਇਆ। ਤੇ ਮੈਂ ਕਦੀ ਕਦੀ ਸੋਚਦਾ ਹੁੰਦਾ ਵੀ ਇਹ ਬਾਂਦਰ ਹਾਥੀ ਕਾਵਾਂ ਗਧਿਆਂ ਦੀਆਂ ਉਦਾਹਰਣਾਂ ਦੇ ਦੇ ਕੇ ਸਾਰੀਆਂ, ਕਿਤੇ ਇੰਜ ਵੀ ਹੋਇਆ ਵੀ ਬੰਦੇ ਦੀ ਉਦਾਹਰਣ ਦੇ ਕੇ ਬਾਂਦਰ ਨੂੰ ਸਮਝਾਇਆ ਹੋਵੇ, ਹਾਥੀ ਨੂੰ ਸਮਝਾਇਆ ਹੋਵੇ, ਮੈਨੂੰ ਨੀ ਗੁਰੂ ਗ੍ਰੰਥ ਸਾਹਿਬ ਜੀ ਇੱਦਾਂ ਦੀ ਕੋਈ ਸ਼ਬਦ ਤੋਂ ਲੱਭੇ। ਬੰਦੇ ਨੂੰ ਸਮਝਾਇਆ ਉਹਨਾਂ ਦੀਆਂ ਉਦਾਹਰਣਾਂ ਦੇ ਦੇ ਕੇ, ਪਰ ਕਿਤੇ ਇੱਕ ਵੀ ਤੁਕ ਨਹੀਂ ਲੱਭੀ ਵੀ ਕਿਤੇ ਮਹਾਰਾਜ ਨੇ ਕੂਕਰ ਨੂੰ ਸਮਝਾਇਆ ਹੋਵੇ। ਸਾਰਾ ਉਪਦੇਸ਼ ਉਹਨਾਂ ਜਾਨਵਰਾਂ ਤੋਂ ਲੈ ਕੇ ਸਾਨੂੰ ਦਿੱਤਾ ਵੀ ਇਹਨਾਂ ਵਰਗਾ ਨਾ ਬਣ ਜਾਏ। ਮਰਕਟ ਬਾਂਦਰ ਮੌਕੀ, ਮਰਕਟ ਮੁਸ਼ਤੀ ਅਨਾਜ ਕੀ। ਬਾਂਦਰ ਨੇ ਇੱਕ ਮੁੱਠੀ ਅਨਾਜ ਦੀ ਫੜੀ। ਪਤਾ ਬਾਂਦਰ ਨੂੰ ਕਿਵੇਂ ਫੜਿਆ ਜਾਂਦਾ? ਭੁੱਜੇ ਚਣੇ ਲੈ ਕੇ ਨਾ, ਨਿੱਘੇ ਜੇ ਕੁੱਜੇ 'ਚ, ਨਿੱਘੀ ਜਿਹੀ ਕੁੱਜੀ 'ਚ ਪਾ ਲੈਂਦਾ ਉਹ ਫੜਨ ਵਾਲਾ। ਉਹਦਾ ਮੂੰਹ ਬੜਾ ਤੰਗ ਜਿਹਾ ਹੁੰਦਾ ਅੰਦਰੋਂ, ਆਪ ਨੱਪ ਕੇ ਨਾ ਕੁੱਜੀ ਨੂੰ, ਦਰਖਤ ਦੇ ਉਹਲੇ ਲੁਕ ਜਾਂਦਾ। ਬਾਂਦਰ ਭੱਜਾ ਆਉਂਦਾ, ਕੁੱਜੀ 'ਚ ਹੱਥ ਪਾਉਂਦਾ, ਜਦੋਂ ਹੱਥ ਪਾਉਂਦਾ ਖਾਲੀ ਹੈ, ਜਦੋਂ ਵਿੱਚੋਂ ਹੱਥ ਭਰ ਲੈਂਦਾ ਉਹ ਹੱਥ ਬਾਹਰ ਨੂੰ ਨਿਕਲਦਾ। ਹੈਗੇ ਤੇ ਚਾਰ ਦਾਣੇ ਆ ਨਾ, ਜ਼ਿਆਦਾ ਤਾਂ ਨਹੀਂ ਹੈਗੇ, ਪਰ ਉਹ ਉਹ ਉਸੇ ਖੇਡ 'ਚ ਲੱਗਾ ਹੋਇਆ ਭੁੱਲ ਜਾਂਦਾ ਉੱਤੇ ਵੀ ਇਹ ਜਿਹੜੇ ਚਣੇ ਨੇ ਕਿਸੇ ਨੇ ਫਸਾਉਣ ਲਈ ਪਾਏ ਨੇ। ਇਹ ਕਿਹਦੀ ਗੱਲ ਹੈ? ਬੰਦੇ ਦੇ ਮਨ ਦੀ। ਬੰਦੇ ਦਾ ਮਨ ਵੀ ਭੁੱਲ ਜਾਂਦਾ ਵੀ ਆਹ ਜਿਹੜੇ ਮੈਨੂੰ ਵਿਸ਼ੇ ਵਿਕਾਰ ਕਰਨ ਦਾ ਮੌਕਾ ਮਿਲ ਰਿਹਾ ਹੈ ਨਾ, ਇਹ ਸਮਝ ਲਓ ਮੇਰੇ ਅੱਗੇ ਭੁੱਜੇ ਚਣੇ ਪਾਏ ਹੋਏ ਨੇ ਤੇ ਕੋਈ ਸ਼ਿਕਾਰੀ ਮੇਰੇ ਸਿਰ ਤੇ ਖੜਾ। ਇਹ ਬੰਧਨ ਨੇ। ਇਹਨਾਂ ਬੰਧਨਾਂ ਨੂੰ ਕਟਾਉਣ ਵਾਸਤੇ ਮਨੁੱਖ ਨੇ ਸਤਿਗੁਰ ਦਾ ਉਹ ਟਾਸਰਾ ਤੱਕਣਾ ਸੀ। ਮਰਕਟ ਮੁਸ਼ਤੀ ਅਨਾਜ ਕੀ। ਮਰਕਟ ਨੇ, ਬਾਂਦਰ ਨੇ ਇੱਕ ਮੁੱਠੀ ਅਨਾਜ ਦੀ ਕੁੱਜੀ ਚੋਂ ਭਰ ਲਈ। ਚੰਗ ਜੇ ਤੇ ਸਿਆਣਾ ਹੁੰਦਾ ਛੱਡ ਛੁਡਾ ਕੇ ਭਰ ਜਾਂਦਾ ਵੀ ਇਹਨੂੰ ਕੀ ਕਰਨਾ, ਮੈਂ ਆਜ਼ਾਦੀ ਖੁਸ਼ ਜਾਣੀ ਮੇਰੀ, ਪਰ ਇਹਨਾਂ ਦਿਮਾਗ ਨਹੀਂ ਕੰਮ ਕਰਦਾ। ਕੁੱਜੀ ਦੇ ਵਿੱਚ ਹੱਥ ਫਸਾਇਆ, ਖਾਲੀ ਬਾਹਰ ਕੱਢਦਾ, ਜੇ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਤੇ ਉਹ ਭਰਿਆ ਹੱਥ ਬਾਹਰ ਨਿਕਲਦਾ ਨਹੀਂ। ਮਰਕਟ ਮੁਸ਼ਤੀ ਅਨਾਜ ਕੀ ਮਨ ਬੌਰਾਰੇ ਲੀਨੀ ਹੱਥ ਪਸਾਰ। ਕਿੰਨੇ ਸੰਸਾਰ ਦੇ ਬੰਦਿਆਂ ਨੂੰ ਚੰਗੀਆਂ ਪੜੀਆਂ, ਚਲੋ ਕਈਆਂ ਕੋਲ ਤੇ ਨੌਕਰੀਆਂ ਹੈਗੀਆਂ,
कई बंदियों को नौकरियां नहीं, उन्होंने अफसोस है भी सारी नौकरी इन्हें पढ़ लिख के गए। कई पढ़े लिखे वड़िया वड़िया नौकरियां करते रिश्वत लेंदे पढ़े गए फिर जेल दी सलाखां च ने कुछ जी हथ पा के बह गए ना, लालच करके बह गए, पढ़ लिया शिकारी तो आ के हूँ नाचो घर घर बार। चलो उन्होंने तो अफसोस कोई नहीं जिन्होंने नौकरी मिली नहीं, पर उन्होंने तो ज्यादा अफसोस है जिन्होंने नौकरी भी मिल गया पर नौकरी करते हैं। बड़े बड़े डॉक्टर ने जो किडनिया करते फड़े गए, बहुत बड़े बड़े एडवोकेट है जोड़े मुकदमे लड़ते रिश्वत लेंद फड़े गए, बड़े जज फड़े गए, पुलिस अफसर फड़े गए, बहुत बड़े बड़े अपने आप को धर्मी अखवाने वाले जोड़े फड़े गए। एक बंदर एक उदाहरण है गल मनुखी मन की कीती है, मरकट मुश्ती अनाज की मन पौरा रे लीनी हाथ पसार छूटन को सेंसा परिया मन बौरा रे नाचियो कर कर बार। कलोला करन दिया जी बंदर जी चो हाथ बार कढ़न दिया, उन्हें जो शिकारी आगे ने गल च पटा पा लिया रस्सी अपने हाथ फड़ ली लै गया तुर पिया, कहिंदा अज तो बाद तू नचेगा तेरे वाल वेख के लोग पैसे सुट्टन गए ते घर मेरे च रोटियां पकड़गियां। मदारी दे घर नचदा बंदर ते रोटी कहिंदे घर पकदी मदारी दे घर विच। अज सानू ही नचाया जा रहा, किसी नूं लीडर नचाई जांदा उह लीडर दे उपर उपर बैठा नचाई जांदा, इदां ही निक्के निक्के अहुदिआं दे करके निक्के निक्के स्वार्थां दे करके नचाई जांदा। एक निका जहा बंदे ओहदे उपर बैठा ओहनूं भी चाहीदा गरजा, निके निके पता हुंदा इहनूं अफसर नूं पता हुंदा है इह काम गलत है, पर उन्हों पता है कि है गलत है पर मैनूं इहदे तक मतलब है, इहदे तक मैनूं स्वार्थ है, इहदे कोलों मैं कोई लोड़ पूरी कराउणी है। ओह उहदे मुताबक नचदा, ओह जिहड़ा ओह तो अपने वड्डे अफसर मुताबक नचदा, भाव ओहदी ओहदा रस्सा ओहदे हथ ओहदा रस्सा ओहदे हथ सारे एक दूजे वाले लेख के नची जांदे ने ते पिछे मुड़ की है सवार नाचियो घर घर बार। तीजी उदाहरण दी तोते दी, ज्यों नलनी छूटा गयो मन बौरा रे, तोते नूं पता कितना फड़े जांदा लकड़ दा निका जा ढोल रस्सी बच जाती है, एक बड़ी सोहनी गोल जी पाइप होंदी है जदों तोता उपर आण के बैठदा एक बन्ने पानी एक बन्ने अनाज, तोता उपर आण के बैठदा उहदे भार नाल घुम जांदी थले पानी है कुट के फड़ लैंदा उहनूं वी जिवें छड़दा पानी च डुब जाणा कुट के फड़दा, बंदा भी कुट के नहीं फड़दा मर जाऊं छड्डूंगा नहीं चाबियां नहीं छड्डणियां करदियां भावें नौ घरों निकल जाए भावें पुत घरों कढ देवे मैनूं चाबियां नहीं छड्डणियां भावें हार्ट अटैक आ जाए भावें हुणे हॉस्पिटल जाके मर जावां पक्का कित्थे जाणा मनुख ने लै के। बहुत बंदे ऐसे होंगे ने जिन्होंने पता होंगे मैं छड़ छड़ा के तुर जाना और ना हुकूमत तो मैं कह ऐसे ही वेखी जिंदा इको पुत हों ना वह वापिस इदा कहता सब कुछ ये तो है वो अगे मुंडा कहता कहता बापू कहता है मेरा है ना मरदा ना दिंदा हूँ खाने पीन के दिन ने इन्हें सौ साल तक मरना नहीं कहता मेरा कहता वो लड़ाई इतने ज्यों नलनी छूटा गयो मन बौरा रे हे मन बौरिया तोते वल वेख माया ये व्यवहार माया का ये व्यवहार जिवें माया नहीं है मैं मेरी दी पकड़। वैसे माया के बड़े रूप ने बहुबिद माया बहुबिद पेखी करम कागद सियान को लेखी माया के बड़े रूप ने बड़े रूप ने। एक किते लिखारी बन के चिमड़ जाती है किते पुत्र धी बन के बंदे नूं आण चिमड़दी है बड़े रूप ने बड़े थावां ते आण के चिमड़दी है। ज्यों नलनी छूटा गयो मन बौरा रे हे मन बौरिया आ तोते वल वेख उहदी निक्की जी नलैकी कारण उह गसिया गया उह फड़िया गया। सारियां कहानियां पा पा के मनुख नूं समझाता तोते की कहानी भी पा के समझा दिती हाथी की कहानी पा के भी समझाती बांदर की कहानी पा के भी समझा दिती
ਹੁਣ ਇਹਨਾਂ ਖੈ ਇਹ ਮਨ ਬੋਰਾ ਕੀ ਕਰਦਾ ਭਲਾ ਅਸਲੀ ਥਾਂ ਤੇ ਨਹੀਂ ਆਉਂਦਾ ਕਿਤੇ ਤੁਰ ਪਿਆ ਤੀਰਥਾਂ ਤੇ ਨਹਾਉਣ ਤੁਰ ਪਿਆ ਕਹਿੰਦਾ ਚਲੋ ਪਿੰਡੋਂ ਬੱਸ ਚੱਲੀ ਹੈ ਪਿੰਡੋਂ ਟਰਾਲੀ ਚੱਲੀ ਹੈ ਸਾਡੇ ਇਲਾਕੇ ਚੋਂ ਬੱਸ ਚੱਲੀ ਹੈ ਸਾਡੇ ਇਲਾਕੇ ਚੋਂ ਚਾਰ ਬੰਦੇ ਬਾਹਰਲੇ ਬੰਦੇ ਵੀ ਇਕੱਠੇ ਹੋ ਗਏ ਤੁਰ ਪੈਂਦੇ ਚਲੋ ਫਲਾਣੇ ਤੀਰ ਤੇ ਇਸ਼ਨਾਨ ਕਰ ਆਈਏ ਰੋਗੀ ਮਨ ਹੈ ਬੰਧਨ ਮਨ ਨੂੰ ਪਏ ਨੇ ਇਸ਼ਨਾਨ ਸਰੀਰ ਦੇ ਹੋ ਰਹੇ ਨੇ ਬਿਮਾਰ ਮਨ ਹੈ ਤੇ ਪਾਣੀ ਕਾਤੇ ਪੈ ਜਾ ਰਿਹਾ ਸਰੀਰ ਤੇ ਤਨ ਦਾ ਇਸ਼ਨਾਨ ਕਰਾਇਆ ਜਾ ਰਿਹਾ ਧੰਨਵਾਦ ਮਨ ਨੇ ਸਾਰਾ ਟੱਬਰ ਬਿਮਾਰ ਕੀਤਾ ਹੋਇਆ ਮਨ ਦੀਆਂ ਪਰੇਸ਼ਾਨੀਆਂ ਨੇ ਸਾਰਾ ਟੱਬਰ ਪਰੇਸ਼ਾਨ ਕੀਤਾ ਹੋਇਆ ਤੇ ਬੰਦਾ ਬਾਹਰੋਂ ਧਰਮ ਕਰਮ ਨਿਭਾ ਰਿਹਾ ਨਾਵਣ ਤੋਂ ਤੀਰਥ ਘਨੇ ਕਿਤੇ ਇੱਕ ਤੀਰਥ ਸਥਾਨ ਹੈ ਮਨ ਬੋਰਾ ਰੇ ਪੂਜਣ ਕੋ ਬਹੁ ਦੇਵ ਪੂਜਾ ਕਰਨ ਵਾਸਤੇ ਦੇਵਤਿਆਂ ਦੀ ਕਮੀ ਨਹੀਂ ਨਹਾਉਣ ਵਾਸਤੇ ਤੀਰਥ ਸਥਾਨਾਂ ਦੀ ਕੋਈ ਕਮੀ ਨਹੀਂ ਪਰ ਮਨ ਬੋਰੇ ਨੂੰ ਬਾਬੇ ਕਬੀਰ ਨੇ ਕਿਹਾ ਇਹਨਾਂ ਤਰੀਕਿਆਂ ਨਾਲ ਤੂੰ ਬੁਰਿਆਂ ਕੰਮਾਂ ਤੋਂ ਬਚ ਨਹੀਂ ਸਕਦਾ ਨਾਵਣ ਕੋ ਤੀਰਥ ਘਨੇ ਮਨ ਬੋਰਾ ਰੇ ਤੁਸੀਂ ਵੇਖਿਆ ਕਿੱਦਾਂ ਕਿੱਦਾਂ ਗੁਰਦੁਆਰਾ ਬਿਲਕੁਲ ਲਾਗੇ ਹੁੰਦਾ ਹੈ ਉਹ ਛੱਡ ਕੇ ਜਾਣਾ ਉੱਥੋਂ ਦੀ ਬੜੀ ਮੰਨਤਾ ਹੈ ਜੀ ਉੱਥੋਂ ਦੀ ਕੀਤੀ ਅਰਦਾਸ ਸਿੱਧੀ ਸੱਚਖੰਡ ਪਹੁੰਚਦੀ ਹੈ ਉੱਥੋਂ ਦੁੱਧ ਮਿਲਦਾ ਉੱਥੋਂ ਪੁੱਤ ਮਿਲਦਾ ਉੱਥੋਂ ਆਹ ਚੀਜ਼ ਮਿਲਦੀ ਉੱਥੋਂ ਆਹ ਚੀਜ਼ ਮਿਲਦੀ ਉੱਥੋਂ ਆਹ ਕੁਝ ਮਿਲਦਾ ਹੈ ਹਰ ਇੱਕ ਨੇ ਆਪਣੇ ਆਪਣੇ ਤੀਰਥ ਸਥਾਨ ਦਾ ਵੱਖ ਵੱਖ ਮਹਾਨਤਾ ਬਣਾ ਬਣਾ ਕੇ ਸੰਸਾਰ ਨੂੰ ਦੱਸੀ ਤੇ ਸੰਸਾਰ ਦੇ ਲੋਕ ਤੁਰੇ ਜਾਂਦੇ ਨੇ ਅੱਖਾਂ ਮੀਟ ਮਿਟ ਕੇ ਉਧਰੋਂ ਤੁਰੇ ਜਾਂਦੇ ਨੇ ਨਾਵਣ ਕੋ ਤੀਰਥ ਘਨੇ ਮਨ ਬੋਰਾ ਰੇ ਪੂਜਣ ਕਾ ਬਹੁ ਦੇਵ ਕਹੋ ਕਬੀਰ ਛੁੱਟਣ ਨਹੀਂ ਇਹ ਗੁਰਮਤ ਹੈ ਬਾਬਾ ਕਬੀਰ ਕਹਿੰਦੇ ਨਹੀਂ ਛੁੱਟਿਆ ਜਾਣਾ ਕਿਸੇ ਨੇ ਗੁਰਮਤ ਨੂੰ ਪੁੱਛਿਆ ਕਿਸੇ ਨੇ ਬਾਬੇ ਕਬੀਰ ਨੂੰ ਪੁੱਛਿਆ ਵੀ ਇਹ ਗੱਲ ਜੇ ਬਾਬੇ ਕਬੀਰ ਨੂੰ ਇਹ ਗੱਲਾਂ ਪੁੱਛ ਲੈਣ ਤੇ ਜਿਹਨਾਂ ਦੀਆਂ ਟਰਾਂਸਪੋਰਟਾਂ ਹੀ ਇਸ ਕੰਮ ਤੇ ਚੱਲਦੀਆਂ ਹੋਣ ਵੀ ਫਲਾਣੇ ਜਗ੍ਹਾ ਇਸ਼ਨਾਨ ਕਰਨ ਜਾਓ ਸਾਨੂੰ ਨਿੱਜੀ ਮੁਨਾਫਾ ਆਹ ਮਿਲਣਾ ਉਹ ਕਿਉਂ ਗੁਰਮਤ ਸਮਝਾਉਣ ਵਾਲੇ ਬੰਨੇ ਤੁਰਨਗੇ ਉਹ ਕਹਿਣਗੇ ਸਾਡਾ ਤਾਂ ਬਿਜ਼ਨਸ ਬੰਦ ਹੋ ਜਾਣਾ ਉੱਥੇ ਜਾਊਗਾ ਕੋਈ ਚੜਾਵਾ ਲੈ ਕੇ ਜਾਊਗਾ ਉਹ ਫਲਾਣੀ ਚੀਜ਼ ਲੈ ਕੇ ਜਾਏਗਾ ਉੱਥੇ ਜਾਣ ਵਾਲਿਆਂ ਦੀਆਂ ਦੁਕਾਨਾਂ ਚੱਲਣੀਆਂ ਨੇ ਉਹ ਕਿਉਂ ਚਾਹੁਣਗੇ ਗੁਰਮਤ ਦੀ ਸਮਝਾਵੇ ਕਹੋ ਕਬੀਰ ਛੁੱਟਣ ਨਹੀਂ ਮਨ ਬੋਰਾ ਰੇ ਛੁੱਟਣ ਹਰ ਕੀ ਸੇਵਾ ਹੇ ਮਨਾ ਇਹਨਾਂ ਬਾਹਰ ਦੇ ਕੀਤੇ ਹੋਏ ਕਰਮਾਂ ਕਰਕੇ ਤੂੰ ਛੁੱਟ ਨਹੀਂ ਸਕਦਾ ਇੱਕੋ ਤਰੀਕਾ ਹਰੀ ਨੂੰ ਸੇਵ ਭਾਵ ਰੱਬੀ ਗੁਣ ਆਪਣੇ 'ਚ ਪੈਦਾ ਕਰ ਇਹਨਾਂ ਬੰਧਨਾਂ ਤੋਂ ਖਲਾਸੀ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਹੀ ਹੋਵੇ ਹੋਰ ਕੋਈ ਤਰੀਕਾ ਨਹੀਂ ਕਿਉਂਕਿ ਅੱਜ ਦੇ ਪਾਵਨ ਸ਼ਬਦ 'ਚ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਮੇਰੇ ਮਾਇਆ ਦੇ ਬੰਧਨ ਤੋੜੋ ਪਗਾਂ ਵਾਲਿਓ ਕਦੀ ਇੱਦਾਂ ਦਾ ਆਉਣਾ ਸਾਡਾ ਗੁਰੂ ਕੋਲ ਹੋ ਜਾਏ ਅਸੀਂ ਗੁਰੂ ਨੂੰ ਆਣ ਕੇ ਕਹੀਏ ਮਹਾਰਾਜ ਮੈਂ ਬੜਾ ਦੁਖੀ ਹਾਂ ਗੁਆਂਢੀ ਤੋਂ ਨਹੀਂ ਅਸੀਂ ਕੀ ਕਹਿੰਦੇ ਭਲਾ ਮੈਂ ਉਹ ਤੋਂ ਬੜਾ ਦੁਖੀ ਹਾਂ ਮੈਂ ਉਹ ਤੋਂ ਬੜਾ ਦੁਖੀ ਹਾਂ ਮੈਂ ਮੁੰਡੇ ਤੋਂ ਬੜਾ ਦੁਖੀ ਹਾਂ ਮੈਂ ਧੀ ਤੋਂ ਬੜਾ ਦੁਖੀ ਹਾਂ ਮੈਂ ਘਰ ਵਾਲੇ ਤੋਂ ਬੜਾ ਦੁਖੀ ਹਾਂ ਮੈਂ ਘਰ ਵਾਲੇ ਤੋਂ ਬੜਾ ਦੁਖੀ ਹਾਂ ਮੈਂ ਪਿਓ ਤੋਂ ਬੜਾ ਦੁਖੀ ਕਦੀ ਕਿਹਾ ਮੈਂ ਆਪਣੇ ਆਪ ਤੋਂ ਬੜਾ ਦੁਖੀ ਹਾਂ ਮੇਰਾ ਮਨ ਹੀ ਕੰਟਰੋਲ 'ਚ ਨਹੀਂ ਇਹੋ ਹੀ ਸਾਰਾ ਪੁਆੜੇ ਪਾਈ ਜਾਂਦਾ ਜਿੰਨੀਆਂ ਪਰੇਸ਼ਾਨੀਆਂ ਦੀ ਜੜ ਹੈ ਮੇਰਾ ਆਪਣਾ ਮਨ ਹੈ ਇਹੋ ਹੀ ਮੈਨੂੰ ਗਲਤ ਬੰਨੇ ਤੋਰੀ ਜਾਂਦਾ ਮੈਂ ਅੱਜ ਇਹਨੂੰ ਗੁਰਮਤ ਦੇਣ ਆਇਆ ਅੱਜ ਮੈਂ ਸਾਰੀ ਸਿੱਖਿਆ ਮਨ ਨੂੰ ਸਮਝਾਉਣ ਵਾਸਤੇ ਆਇਆ ਬੰਦਾ ਇਹ ਸੋਚਦਾ ਜਦੋਂ ਕੋਈ ਗੁਰੂ ਦੀ ਬਾਣੀ ਦਾ ਪਾਠ ਸੁਣਦਾ ਹੈ ਉਪਦੇਸ਼ ਸੁਣਦਾ ਉਹ ਕਹਿੰਦਾ ਆਹ ਗੱਲ ਉੱਤੇ ਬੜੀ ਲੱਗਦੀ ਹੋ ਆਹ ਜਿਹੜੀ ਗੱਲ ਹੈ ਨਾ ਜੇ ਤਾਂ ਸੱਸ ਬਾਰੇ ਗੱਲ ਚੱਲਦੀ ਨੋ ਕਿਤੇ ਲੈ ਅੱਜ ਕਿਤੇ ਸੱਸ ਹੁੰਦੀ ਨਾ ਮੇਰੀ ਸੁਣ ਜਾਂਦੀ ਕਾਸ਼ ਕਿਤੇ ਉਹਨੂੰ ਅਕਲ ਆ ਜਾਂਦੀ ਜੇ ਉਪਦੇਸ਼ ਨੋਹ ਵਾਲਾ ਹੁੰਦਾ ਸੱਸ ਕਹਿੰਦੀ ਕਿਤੇ ਮੇਰੀ ਨੋਹ ਆਉਂਦੀ ਨਾ ਅੱਜ ਉਹਨੂੰ ਪਤਾ ਲੱਗ ਜਾਂਦਾ ਕਿੱਦਾਂ ਸੱਸਾਂ ਨੂੰ ਸੇਵਾ ਕਰੀਦੀ ਕਿੱਦਾਂ ਦੀ ਉਹ ਦੁਹਾਈ ਰੱਬ ਦੀ ਦੋਵੇਂ ਸੁਣ ਲਓ ਇਹ ਉਪਦੇਸ਼ ਤੇ ਸਾਰਿਆਂ ਵਾਸਤੇ ਸਤਿਗੁਰ ਦੀ ਬਾਣੀ ਨੂੰ ਸਾਰਿਆਂ ਵਾਸਤੇ ਸਾਂਝਾ ਉਪਦੇਸ਼ ਕਰਦੀ ਹੈ ਪਰ ਹਰ ਇਨਸਾਨ ਇੱਥੇ ਆਣ ਕੇ ਰੋਕਿਆ ਕਹਿੰਦਾ ਇਹ ਉਪਦੇਸ਼ ਦੂਜੇ ਵਾਸਤੇ ਹੈ ਇਹ ਸਿੱਖਿਆ ਦੂਜੇ ਵਾਸਤੇ ਹੈ ਇੱਥੇ ਕਿਹਾ ਮੈਂ ਆਪਣੇ ਬੰਧਨ ਤੁਰਵਾਉਣ ਆਇਆ ਹਾਂ ਮੈਂ ਆਪਣੇ ਆਪ ਨੂੰ ਠੀਕ ਕਰਾਉਣ ਵਾਸਤੇ ਆਇਆ ਹਾਂ ਮੇਰੇ ਰਾਮ ਤੋੜ ਬੰਧਨ ਮਾਇਆ ਮੇਰੇ ਮਾਇਆ ਦੇ ਬੰਧਨ ਤੋੜ ਦਿਓ ਮੈਨੂੰ ਕੀ ਕਰੋ ਘਰ ਕਹਿ ਕੰਮ ਲਾਏ ਮੈਨੂੰ ਘਰ ਦੇ ਕੰਮ ਲਾਓ ਮੈਂ ਤੇ ਆਪਣਾ ਨਿੱਜੀ ਕੰਮ ਛੱਡ ਕੇ ਹੋਰ ਹੀ ਕਿਸੇ ਬੰਦੇ ਤੁਰਿਆ ਫਿਰਦਾ ਪ੍ਰਾਣੀ ਤੂੰ ਆਇਆ ਲਾਹ ਲੈਣਾ
लगा कित को पकड़े सब मुकदी चली रहना। ये तेरी जिंदगी दी रात हर पल करके घटती जा रही है, तू केड़े काम लगा। कुदम करे पच पंखिया, ये ते कक्का अखर है, कुदम नहीं है, कुदम कुदम दा अर्थ है कलोलना। कुदम करे पच पंखिया, कदी टाणियां ते बैठे रुखां नूं वेखणा कलोलां करदे ने, कुदम दा अर्थ है कलोल। पशु पंछी कलोलां करदे रुखां ते बैठे, क्यों करदे? कुदम करे पच पंखिया दिसे नाही काल, ओ मौत भलाई बैठे ने। पर गुरु अर्जन साहब कहते ओ कैसा मनुख है, उस लैन च मनुख खलोता, फर्क ही रह गया ते उहदे नाल। ओ कैसा मनुख है फाथा माया जाल, ते किड़ी प्यारी गल कही, मुकते से ही भली है जे सच्चा नाम संभाल। इन्हां सारिया कमां चों मुकदे कहड़े होणगे, जिहड़े सच नूं इकट्ठा करनगे, जिहड़े सच नूं ग्रहण करनगे। जो कर छड गवावणा सो लगा मन माहे, जिहड़ा घर तूं छड के तुर जाणा किन्ना उहनूं सवाद लै। भावें फिर आ दुनियावी घर की गल कर लो, भावें वकारां वाले घर की गल कर लो, मन ते बड़ा लगा होया है। जड़ी चीज की नहीं लोड़ होती वह भी खरीद लिया, जड़ी चीज तो बिना सरदा बंदे का वह भी खरीद लिया। पता भी होता भी यदि लोड़ है नहीं करता, उदा पई रहू। पर कभी मनुख ने इदा गुण भी इकट्ठे किए, जो कर छड गवावणा सो लगा मन माहे, जिथे जाए तो वर्तना तिसकी चिंता ना है। जिहड़ा घर छड़ के तुर जाणा उहदी किन्नी चिंता है, उहदे बारे किन्नी होबल लगी हुई है, किन्नी लगन लगी हुई है, आ वी लैवां आ वी लैवां। ते जिहड़े घर दी तूं वरतों करनी है, जिहड़े घर ने तैनूं सुख देणा, उहदी घर कछा बणाए। जो घर छड गवावणा विशियां वकारां बुरियां आदतां दा घर, जिहड़ा तूं जिहड़े तेरे किसे काम नहीं आउणा, ओदे बने ते बड़ी तेरी चेटक लगी हुई है, ओदे उन्हां बुरियां आदतां सिर ते अपनी बाहरले घर उसारी जाना। पर जिथे जाए तुद वर्तना, घर मकान जिहड़ा है ना, मकान इहदी उसारी बहुत जल्दी हुंदी है। तुसीं कदी बिल्डर नूं वेखो ध्यान नाल, इट्टां वखरियां पईआं ने, सीमेंट वखरा पिया है, बजरी वखरी पई है, रेता वखरी पई है, लकड़ वखरी पई है, दरवाजे वखरे पए ने, खिड़कियां वखरियां पई। कोई उहनूं घर कह सकदा? जदों घर बणदा है उह कल्ली कल्ली चीज़ की तैयारी की जाती है, डेकोरेशन की जाती है। मकान बन गया, मजदूरों ने मेहनत की, पर्दे ला गए, लाइटां ला गईआं, पखे ला गए, एसी ला गए, हर एक चीज़ बन गई, तैयार हो गया मकान। दुनिया के सारे ने, पर घर कोई टावा टावा है, घर घर बनता है मनुख दियां भावनावां नाल, गुणां नाल। बहुत मकान ने पर उत्थे किसे दा घर जा, उस मकान विच जाण नूं किसे दा चित नहीं करदा। बहुत व्यक्ति घरों लड़ के चार दिन बाहर रात कटनी में, क्यों? कहिंदा वड्ड खाण नूं पैंदा मेरा अपना मकान। मकान वड्ड खाण नूं पैंदा, दरवाजा बंदे दे पिछे भजदा, खिड़की भजदी है, की भजदा जी? पड़दा मगर भजदा बंदे दे, वी तैनूं रात रहण नहीं देणा घर दा। टूटी मगर भजी बंदे दे, वाश बेसन कहड़ी चीज भजी है? उत्थे दा माहौल, माहौल उह किहने बणाया? असीं आप। किहने बणाया जी? असीं आप। आप बणाया, मनुख ने आप बणाया। बड़ा सोहणा लगदा है उह घर जिथे बंदा बाहरों लखां दा करजाई होवे, पर घर आवे ते उहनूं स्वर्ग जाते, वह कहता यह परिवार दे देना किसी को। पर मनुख ने किसी का देना भी ना हो, पर लड़ाई कलेश टेंशन चौबी घंटे तू तू मैं दाम सोटा मेहने मेहनी तेरा लिया करा के मैं लिया की मलंग लग गया मैं मेहनत इदा हो रहा समाज होर की हो रहा यह तृष्णा नहीं तो होर की है कल पैसे की तृष्णा नहीं होंगी जीवन साथी की भी तृष्णा है
मनुख संतुष्ट नहीं है, मां बारे मां बाप बारे तो कह नहीं सकता क्योंकि वो रब वालों मिले हुए हैं, ये बारे बंदा बहुत कुछ कह देता है। लड़की लड़के को मैंने मार दी है, लै मैं भी अपने मां बाप की आखे ना लगी, ऐदा हो रहा समाज में। यह तशनादू जीवन ने जिंदगी तबाह कर दी, यही तो बंधन ने, इन बंधनों ने समाज को अपाहिज करके रख दिता है। सतगुरु महाराज की बाणी यही तो सिखा रही है सानू, वह भलिया जा जो घर छड़ गवावना सो लगा मन माहे, जिथे जाए तुत वर्तना तिस की चिंता। तू घर ते बनाई जाना पर उस घर विच तेरे सुभा ने वर्तना है, तेरिया आटा ने वर्तना उस घर विच। आटा पिया होएगा, चकला वेलना पिया होएगा, सब्जियां पईयां होणगियां, बैड होएगा, फर्नीचर होएगा, पर वर्तना ते तू है ना, ओड़ा सुभा है ओ नहीं है तेरे को। घर तो है तेरे को, घर तो बहुत वधिया तेरे को, पर उस घर में वर्तन वाला तेरे को आचरण नहीं है, किरदार नहीं है, करैक्टर नहीं है। जो घर छड गवावना सो लगा मन माहे, जिथे जाए तुद वर्तना तिस की चिंता ना है। फाथे सही निकले जे गुर की पैरी, भाए इन्हां विचों फसे हुए कौन निकलते ने, जेडे गुरु दे चरना पे आन डिगते हैं। इस करके महाराज कहते मैं अपने घर के काम लाओ दाता जी, सो घर के काम लाया मैं, घर के काम लाओ दाता जी। नित हर गुण गाव है, हर नाम समान है, ताकि मैं हरि के गुण गाँवद्या गाँवद्या सदा हरि में समा जावा, मैं निजी काम लाओ। आ सुनना हूं ध्यान, सतगुरु ने कले कले बंद में साड़ी जिंदगी की असलीयत बयान की है। महसूस करना साडा किहदे किहदा जीवन इन्हां तुकां दे उपर टुरदा है। नित साडा नित दा नेम की है, महाराज नित दा नेम बयान कर लगे बंदे दा। हो सकदा साडे तुकियां दा जीवन बहुत वधिया होवे, रब ना करे इदां दा ना होवे, पर आ महाराज ने बयान कीता। कहिंदे नित दिन सरात, नित दिन ते रात, लालच करे भरमे भरमाया। बंदा दिन रात लालच दे विच भटकना दे विच कुराए पिया रहिंदा है, ते इस कुराए पिया च हुंदा कि वेगार फिरे वेगारिया, वेगार फिरे वेगारिया, सिर भार उठाया। वेगारी कौन हुंदा है? जिहदे सिर ते भार चुक्या होवे पर भार ओह किसे होर दा होवे। गुल्ली वेख्या कुल्ली तुसीं, जो आप स्टेशन से गड्डी तो उतरते हैं उन्हें सिर से भार चुकया होंगे, वो सूटकेस उन्हें सिर से चुकया होंगे, पर सूटकेस का मालक नाल नाल तुरिया होंगे। कहते लालच करने वाले आ, लोभ करने वाले आ, तू इंज कर रहे हैं जिवें किसी कुली ने किसी वगारी ने सिर से दूजे का भार चुकया हो। अज की हो रहा, दूजे का ही भार चुकया हो। वेगार फिर वेगारिया, सिर भार उठाया अपने सिर, दूजे का भार, लाज का भार, ईरखा का भार, दुवैख भावना का भार, क्रोध का भार, विचार का भार सिर ते चुकया होया है। मालक जी मैं ये भार लाना चाहना हाँ, पगम आयो ये लाना चाहते आप भार, कभी आप चाहते हैं कि बिना वजह कभी इंज होया भी बंदा अपना काम छड़ के कोई दूजे का काम करता हो, उस काम च मिलता भी कुछ ना हो, इदा का काम करता है बंदा? आप काम उ करते जितों मैनू कुछ प्राप्त हो। पर इतने सतगुरु जी की कहते हैं कि वेगार फिरे वेगारियां, ये वेगारियां कर रहे हैं, दूजे का भार चुक रहे, वेगार फिरे वेगारियां, सिर भार उठाया। यह की कर रहा है? वगारियां दूजे दियां कर रहे हैं, बुरियां आदतां सिर ते पाली जा रहे हैं, जेड़े काम लई आया सी उह काम इहने नहीं कीता। वैसे आपां किसे दा काम करन नूं तैयार नहीं, बंदा चाहुंदा मैं उह काम करां जिहदा मैनूं फायदा होवे, मेरे परिवार नूं फायदा होवे, पर इत्थे की हो रहा? लालच करी जा रहे हैं, दिन सरात नित दिन सरात लालच करे। महाराज तुसीं ते आखिया दिन रात बाणी पढ़िओ, तुम्हें तो क्या है ऊंच तो बैठो सो त्याई है मार भी चलो हरे मारे, मैंने सौंदा भी लालच करता रात को भी सवेरे कि सौनी है कितना कि इंज हो गए।
ਕਿਹੜੀ ਚੀਜ਼ ਏਦਾਂ ਆ ਜਿਹੜੇ ਨਕਲੀ ਖੋਆ ਤਿਆਰ ਕਰਦੇ ਨੇ, ਨਕਲੀਆਂ ਸਬਜ਼ੀਆਂ, ਹਰ ਚੀਜ਼ ਵਿੱਚ ਮਿਲਾਵਟ, ਹਰ ਚੀਜ਼ ਵਿੱਚ ਮਿਲਾਵਟ, ਹਰ ਚੀਜ਼ ਵਿੱਚ ਬੇਈਮਾਨੀ, ਠੱਗੀਆਂ, ਹਰ ਚੀਜ਼ ਵਿੱਚ ਬੰਦੇ ਨੇ ਮਿਲਾਵਟ ਕੀਤੀ ਹੈ। ਜੀਵਨ ਵੀ ਮਿਲਾਵਟ ਵਾਲਾ ਹੋ ਗਿਆ, ਜੀਵਨ ਦੇ ਵਿੱਚ ਵੀ ਤੇ ਅਸਰ ਪਿਆ ਹੀ ਨਾ ਬੰਦੇ ਦੇ। ਕਦੀ ਵੇਖਣਾ, ਮੈਂ ਅਕਸਰ ਵੇਖਦਾ ਹੁੰਦਾ ਜਿਹੜੇ ਬੰਦੇ ਦੋ ਨੰਬਰ ਦਾ ਦੁੱਧ ਵੇਚਦੇ ਨੇ ਨਾ ਮਿਲਾਵਟ ਕਰਕੇ, ਉਹ ਫਿਰ ਆਪਣਾ ਕੰਮ ਛੱਡ ਕੇ ਪਾਸੇ ਜਾ ਵੀ ਨਹੀਂ ਸਕਦੇ, ਉਹਨਾਂ ਨੂੰ ਪਤਾ ਹੁੰਦਾ ਹੋਰ ਕਿਸੇ ਕੋਈ ਇੱਦਾਂ ਦਾ ਹੋਣਾ ਨਹੀਂ ਮੁੜ ਕੇ। ਮੀਡੀਆ ਵੇਖਦਾ ਹੁੰਦਾ ਜਿਹੜੀਆਂ ਮਾਵਾਂ ਪਾਣੀ 'ਚ ਦੁੱਧ 'ਚ ਪਾਣੀ ਪਾਪਾ ਵੇਚਦੀਆਂ ਸੀ ਨਾ, ਵਿਚਾਰੀਆਂ ਵਾਂਢੇ ਵੀ ਨਹੀਂ ਸੀ ਜਾਂਦੀਆਂ। ਉਹਨੂੰ ਪਤਾ ਹੁੰਦਾ ਸੀ ਧੀ ਪੁੱਤ ਕੋਈ ਸੂਤਰ ਨਹੀਂ ਹੋਣਾ, ਮਤਲਬ ਇਹਨਾਂ ਨੇ ਜ਼ਿਆਦਾ ਪਾਣੀ ਘੱਟ ਪਾਉਣਾ ਜਾਂ ਵੱਧ ਪਾ ਦੇਣਾ, ਜੇ ਘੱਟ ਪਾਇਆ ਤਾਂ ਉਹਨੂੰ ਦੁੱਧ ਸੰਘਣਾ ਮਿਲ ਜਾਣਾ, ਉਹਨਾਂ ਕਹਿਣਾ ਅੱਜ ਮਲਾਈ ਆਈ, ਅੱਗੋਂ ਪਿਛੋਕਦੀ ਆਈ ਵੀ ਤਾਂ ਮਰੇ। ਤੇ ਜੇ ਮਲਾਈ ਨਾ ਆਈ ਉਹਨਾਂ ਕਹਿਣਾ ਮਾਈ ਕੋਲੋਂ ਦੁੱਧ ਸੰਘਣਾ ਮਿਲਦਾ ਸੀ। ਸਾਡੇ ਨਾ ਉੱਥੇ ਕੈਂਪ ਲਾਇਆ ਤੇ ਸ਼ਹਿਰ 'ਚ ਰਹਿਣ ਵਾਲਾ ਵੀਰ, ਅਸੀਂ ਕੈਂਪ 'ਚ ਲੈ ਗਏ ਪਿੰਡ 'ਚ ਨਾਲ ਉਹਨੂੰ, ਤੋ ਪਿੰਡ ਵਾਲਿਆਂ ਨੇ ਸਾਨੂੰ ਦੁੱਧ ਛਕਾ ਤਾ ਉਧਰ ਰਾਤ, ਜਦੋਂ ਦੁੱਧ ਉਹਨੇ ਪੀਤਾ ਤੇ ਉਹ ਸਵੇਰੇ ਬਿਮਾਰ ਹੋ ਗਿਆ। ਸਵੇਰੇ ਉੱਠਦਿਆਂ ਸਰ ਸਾਨੂੰ ਕਹਿੰਦਾ ਆਪਾਂ ਨੂੰ ਦੁੱਧ ਮਾੜਾ ਮਿਲਿਆ ਅੱਜ। ਮੈਂ ਕਿਹਾ ਦੁੱਧ ਨਹੀਂ ਮਾੜਾ ਮਿਲਿਆ, ਆਪਾਂ ਪਹਿਲੀ ਵਾਰ ਸਹੀ ਦੁੱਧ ਪੀਤਾ। ਕਹਿੰਦਾ ਉਹ ਕਿਵੇਂ? ਮੈਂ ਪਹਿਲਾਂ ਜਦੋਂ ਜਿਹੜਾ ਸ਼ਹਿਰ 'ਚ ਆਉਂਦਾ ਪਹਿਲਾਂ ਘਰ ਵਾਲੇ ਪਾਣੀ ਪਾਉਂਦੇ, ਫਿਰ ਦੁੱਧ ਹੀ ਪਾ ਲਿਆਉਂਦਾ, ਫਿਰ ਡੇਅਰੀ ਵਾਲੇ ਥੋੜ੍ਹਾ ਬਹੁਤਾ ਪਾਉਂਦੇ ਆਪਣੇ ਤੱਕ, ਤੇ ਮੈਂ ਕਿਹਾ 1 ਕਿਲੋ 'ਚੋਂ ਮੈਂ ਕਿਹਾ ਮਸਾਂ ਹੀ 5 ਚਮਚੇ ਦੁੱਧ ਹੁੰਦਾ। ਤੇ ਅੱਜ ਪਹਿਲਾਂ ਆਪਾਂ ਨੂੰ ਸਾਰਾ ਗਲਾਸ ਦੁੱਧ ਦਾ ਮਿਲਿਆ। ਤੇ ਆਂਦਾ ਮੈਂ ਬਿਮਾਰ ਕਿਉਂ ਹੋਇਆ? ਮੈਂ ਕਿਹਾ ਆਦਤ ਪਾਣੀ ਵਾਲਾ ਪੀਂਦੀ ਪਈ ਸੀ। ਫਿਰ ਉੱਥੋਂ ਮੈਨੂੰ ਸਮਝ ਆਈ ਵੀ ਆ ਜਦੋਂ ਗੁਰਬਾਣੀ ਦੇ ਪ੍ਰਮਾਣਾਂ ਦਾ ਦੁੱਧ ਅਸੀਂ ਸੰਗਤ ਨੂੰ ਪਿਆਉਂਦੇ ਹਾਂ ਨਾ, ਬਹੁਤੇ ਵਿਚਾਰੇ ਬਿਮਾਰ ਹੋ ਜਾਂਦੇ ਨੇ। ਉਹ ਕਹਿੰਦੇ ਹੈ ਇਹ ਕੀ? ਮੈਂ ਕਿਹਾ ਅਸਲ 'ਚ ਇਹਨਾਂ ਪਾਣੀ ਵਾਲਾ ਦੁੱਧ ਪੀਤਾ ਵਿਚਾਰਿਆਂ ਨੇ, ਸਾਰਿਆਂ ਨੇ ਚਿਮਟਿਆਂ ਨਾਲ ਪਾਣੀ ਪਿਆ ਛੱਡਿਆ, ਸਾਰਿਆਂ ਨੇ ਚਿਮਟਿਆਂ ਨਾਲ ਪਾਣੀ ਪਿਆ ਛੱਡਿਆ। ਉਹ ਮੇਦਾ ਪਾਣੀ ਪੀਣ ਦਾ ਆਦੀ ਹੋ ਗਿਆ ਜਦੋਂ ਗੁਰਬਾਣੀ ਦਾ ਸੰਘਣਾ ਦੁੱਧ ਅੰਦਰ ਜਾਂਦਾ ਚੰਗੀਆਂ ਵਿਚਾਰਾਂ ਦਾ, ਫਿਰ ਬੰਦਾ ਬਿਮਾਰ ਹੋ ਗਿਆ। ਤੂੰ ਤਾਂ ਲੈ ਮਹਾਂਪੁਰਖ ਝੂਠੇ ਸੀ, ਸਾਨੂੰ ਨਹੀਂ ਪਤਾ ਭਾਈ ਝੂਠੇ ਕਿ ਨਹੀਂ ਝੂਠੇ, ਪਾਣੀ ਦਾ ਦੁੱਧ ਇੱਦਾਂ ਦਾ ਹੈ, ਇਹ ਤੁਸੀਂ ਫੈਸਲਾ ਕਰ ਲਓ। ਬੰਦਾ ਵਿਗਾਰੀਆਂ ਕਰ ਰਿਹਾ, ਦੂਜੇ ਦਾ ਭਾਰ ਸਿਰ ਤੇ ਚੁੱਕ ਰਿਹਾ। ਸਤਿਗੁਰ ਦੀ ਬਾਣੀ ਕੀ ਕਹਿ ਰਹੀ ਹੈ? ਦਿਨ ਰਾਤ ਲਾਲਚ ਕਰੇ ਭਰਮੇ ਭਰਮਾਇਆ ਵਿਗਾਰ ਫਿਰੇ ਵਿਗਾਰੀਆ ਸਿਰ ਭਾਰ ਉਠਾਇਆ। ਸਿਰ ਤੇ ਦੂਜਿਆਂ ਦਾ ਭਾਰ ਚੁੱਕਿਆ ਹੋਇਆ ਹੈ। ਮਹਾਰਾਜ ਕਹਿੰਦੇ ਜੋ ਗੁਰ ਕੀ ਜਨ ਸੇਵਾ ਕਰੇ, ਜਿਹੜਾ ਜਨ ਗੁਰੂ ਦੇ ਉਪਦੇਸ਼ ਨੂੰ ਮੰਨ ਲਵੇ ਸੋ ਘਰ ਕਹਿ। ਕਿਆ ਬਾਤ ਹੈ! ਉਹ ਵਿਗਾਰੀ ਨਹੀਂ ਕਰਦਾ, ਉਹ ਵਿਗਾਰੀ ਕਿਉਂ ਕਰੇਗਾ? ਸੋ ਘਰ ਕਹਿ ਕੰਮ ਹਰ ਲਾਇਆ, ਉਹਨੂੰ ਹਰੀ ਨੇ ਆਪਣੇ ਕੰਮ ਲਾ ਤਾ, ਵੀ ਤੂੰ ਵਿਗਾਰੀਆਂ ਕਿਉਂ ਕਰਦਾ ਫਿਰਦਾ? ਤੇ ਅੱਜ ਸੰਸਾਰ ਤੇ ਕਿੰਨੇ ਬੰਦੇ ਦੂਜਿਆਂ ਦੀਆਂ ਵਿਗਾਰੀਆਂ ਕਰੀ ਜਾਂਦੇ। ਇਹ ਲੋਕ ਮਾਮੇ ਦੇ ਮੁੰਡੇ ਨੇ ਫਰਾਂਸ ਵਿੱਚ ਟਰੱਕ ਲਿਆ, ਭੂਆ ਦਾ ਮੁੰਡਾ ਇੰਡੀਆ ਬੇਟਾ, ਸਾਰੇ ਟੱਬਰ ਨੂੰ ਉੱਥੇ ਤਾਪ ਚੜ ਗਿਆ। ਪਤਾ ਨਹੀਂ ਵੀ ਕਿੱਦਾਂ ਕਮਾਈਆਂ ਕਰੀ ਜਾਂਦੇ ਨੇ, ਦੂਜਿਆਂ ਦਾ ਭਾਰ ਚੁੱਕਿਆ। ਉਹ ਉਹਨਾਂ ਮਿਹਨਤ ਕੀਤੀ ਲੈ ਲਿਆ, ਹੈ ਤਾਂ ਇਹਦਾ ਮੁੰਡਾ ਕਿਵੇਂ ਅੱਧੇ ਲੰਘ ਗਿਆ? ਉਹਦੇ ਵਾਸਤੇ ਟੂਣਾ ਕਰਾਉਣ ਤੁਰ ਪਓ। ਹੁਣ ਸਾਡਾ ਮੁੰਡਾ ਕਮਾਈ, ਸਾਡੀ ਮੱਝ ਦੁੱਧ ਨਹੀਂ ਦਿੰਦੀ, ਗੁਆਂਢੀਆਂ ਦੀ ਗਵਾ ਦਿੰਦੀ ਹੈ, ਕਰਾਓ ਟੂਣਾ ਬਈ। ਸਾਡੀ ਫੈਕਟਰੀ ਚੱਲਦੀ, ਇਹਨਾਂ ਦੀ ਕਿਵੇਂ ਚੱਲਦੀ ਹੈ? ਕਰਾਓ ਟੂਣਾ ਬਈ। ਸਾਡਾ ਮੁੰਡਾ ਪੜ੍ਹਦਾ ਨਹੀਂ, ਇਹਨਾਂ ਵਾਂਗੂ ਪੜ੍ਹਦਾ, ਕਰਾਓ ਟੂਣਾ ਬਈ। ਸਾਡੀ ਨੂੰ ਸੇਵਾ ਨਹੀਂ ਕਰਦੀ, ਇਹਨਾਂ ਦੀ ਕੋ ਕਰਦੀ ਹੈ, ਲਿਆਓ ਬਾਬਾ ਘਰ ਬਈ। ਦੂਜਿਆਂ ਦਾ ਭਾਰ ਚੁੱਕਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਆਪਣੇ ਕੰਮ ਲੱਗ ਆਪਣੇ, ਤੂੰ ਦੂਜਿਆਂ ਦੀ ਟੈਨਸ਼ਨ ਕਿਉਂ ਲੈਂਦਾ? ਅੱਜ ਸਾਨੂੰ ਆਪਣੇ ਦੁੱਖਾਂ ਨੇ ਪਰੇਸ਼ਾਨ। ਮੈਂ ਕਈ ਵਾਰੀ ਮਹਿਸੂਸ ਕਰਦਾ ਜੇ ਸਾਰੀ ਦੁਨੀਆਂ ਤੇ ਇਕੱਲਾ ਹੀ ਬੰਦਾ ਹੁੰਦਾ, ਦੁਖੀ ਹੋਣਾ ਸੀ ਉਹਨੇ? ਨਹੀਂ ਸੀ ਹੋਣਾ ਉਹਨੇ, ਕਿਉਂਕਿ ਉਹਨੇ ਮੁਕਾਬਲਾ ਕਿਸੇ ਦੇ ਨਾਲ ਨਹੀਂ ਸੀ ਕਰਨਾ। ਉਹਨੇ ਪਤਲਾ ਤੇ ਰੋਟੀ ਖਾ ਲੈਣੀ ਸੀ, ਐਵੇਂ ਭਜਣਾ ਨਹੀਂ ਸੀ ਉਹਨੇ, ਇੱਥੇ ਮੁਕਾਬਲਾ ਕਾਹਦਾ? ਬੜਾ ਦੂਜੇ ਵੱਲ ਵੇਖ ਕੇ ਮੁਕਾਬਲਾ ਲੈ ਜਾਂਦਾ। ਰੇਸ ਵਿੱਚ ਲੱਗਾ ਹੋਇਆ ਬੰਦਾ, ਰੇਸ ਵਿੱਚ ਲੱਗਾ ਹੋਇਆ, ਸਾਹ ਸਾਹੀ ਹੋਇਆ ਬੰਦਾ। ਨਿਆਣੇ ਮਗਰ ਭੱਜੇ ਜਾਂਦੇ ਨੇ, ਪਾਪਾ ਪਾਪਾ ਕਰਦੇ, ਪਾਪਾ ਜੀ ਖਲੋ ਜਾਓ, ਪਾਪਾ ਜੀ ਕਿੱਥੇ ਖਲੋਦੇ ਨੇ? ਰੇਸ ਲੱਗੀ ਹੋਈ ਹੈ, ਬੰਦੇ ਕੋਲ ਵਕਤ ਨਹੀਂ ਹੈ, ਬੰਦੇ ਕੋਲ ਟਾਈਮ ਨਹੀਂ ਹੈ। ਮੈਂ ਕਿਤਾਬ ਪੜ੍ਹ ਰਿਹਾ ਸੀ, ਬੱਚਾ ਆਪਣੇ ਪਿਤਾ ਨੂੰ ਕਹਿੰਦਾ ਪਿਤਾ ਜੀ 1 ਘੰਟੇ ਤੁਹਾਡੀ ਕਿੰਨੀ ਕਮਾਈ ਹੈ? ਉਹ ਬਾਪ ਦੱਸਣ ਲੱਗ ਪਿਆ ਆਪਣੇ ਪੁੱਤਰ ਨੂੰ ਵੀ ਸ਼ਾਇਦ ਮੇਰਾ ਬੱਚਾ ਸਿਆਣਾ ਹੋ ਗਿਆ, ਇਹ ਬਿਜ਼ਨਸ ਸਿੱਖਣ ਲੱਗਾ। ਉਹਨੂੰ ਦੱਸਿਆ ਬੇਟਾ $1 ਮੇਰੀ 1 ਘੰਟੇ ਦੀ ਇਨਕਮ ਆ। ਕਹਿੰਦਾ ਡੈਡੀ ਮੈਨੂੰ $60। ਉਹਨੇ ਦੱਸਿਆ ਨਾ ਵੀ 1 ਘੰਟੇ ਦੀ ਮੇਰੀ ਇਨਕਮ ਆ, 100 ਆ ਜਾਂ 50 ਆ। ਉਹਨੇ ਕਿਹਾ $100 ਮੇਰੀ 1 ਘੰਟੇ ਦੀ ਇਨਕਮ ਆ ਬੇਟਾ, ਵੱਡਾ ਅਫਸਰ ਹੋਏਗਾ ਕੋਈ। ਉਹਨੇ ਆਖਿਆ ਬੇਟਾ ਅੱਛਾ, ਡੈਡੀ
ਬੱਚਾ ਬੱਚਾ ਆ ਕੇ ਦੇ ਦਿੰਦਾ, ਡੈਡੀ ਮੈਨੂੰ $60 ਉਧਾਰੇ ਦੇ ਦੇ, ਫਿਰ ਕਿਸੇ ਦਿਨ ਦੇ ਦੇਵਾਂਗਾ। ਡੈਡੀ ਨੇ ਦਿੱਤੇ ਵੀ ਬੱਚੇ ਨੂੰ ਲੋੜ ਹੋਣੀ ਆ, $60 ਦਿੱਤੇ। ਆਪਣੀ ਪੋਕਟ ਮਨੀ ਚੋਂ ਕੱਢ ਕੇ, ਜਿਹੜੀ ਬਾਪ ਹੁੰਦਾ ਹੋਵੇ ਇੱਕ ਦੋ ਚੋਂ ਕੱਢ ਕੇ 40-60 ਵਿੱਚ ਪਾ ਕੇ 100 ਦੇ ਕੇ ਡੈਡੀ ਕਹਿੰਦੇ, ਡੈਡੀ ਇੱਕ ਘੰਟਾ ਤੁਹਾਡੇ ਨਾਲ ਗੱਲ ਕਰਨੀ ਚਾਹੀਦਾ, ਮੈਨੂੰ ਇੱਕ ਘੰਟਾ ਤੁਹਾਡੇ ਨਾਲ ਗੱਲ ਕਰਨੀ ਚਾਹੀਦਾ। ਇਸ਼ਾਰਾ ਪਤਾ ਕੀ ਸੀ ਕਿ ਬਾਪ ਕੋਲ ਪੁੱਤਰ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਹੈ। ਉਹਨੇ ਆਪਣੇ ਬਾਪ ਨੂੰ ਕਿਹਾ ਵੀ ਤੁਹਾਡੀ ਇੱਕ ਘੰਟੇ ਦੀ ਇਨਕਮ ਕਿੰਨੀ ਹੈ, ਤੁਸੀਂ ਇੱਕ ਘੰਟੇ 'ਚ ਕਿੰਨਾ ਕਮਾਉਂਦੇ ਹੋ ਮੈਨੂੰ ਦੱਸ ਦਿਓ। 40 ਹੈਗੇ ਨੇ, 60 ਤੁਸੀਂ ਦੇ ਦਿਓ ਉਧਾਰੇ, ਇੱਕ ਘੰਟਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਗਵਾਚ ਗਿਆ ਨਾ ਬਾਪ ਦੁਨੀਆ ਵਿੱਚ, ਬੱਚੇ ਕੋਲ ਬਾਪ ਨਹੀਂ ਹੈ ਨਾ, ਗਵਾਚ ਗਿਆ, ਮਾਂ ਗਵਾਚ ਗਈ। ਗੁਰੂ ਕਿਰਪਾ ਕਰੇ, ਘਰ ਕੇ ਕੰਮ ਲਾਇਆ, ਘਰ ਕੇ ਕੰਮ ਵੀ ਚੰਗੀਆਂ ਆਦਤਾਂ, ਮਕਾਨ ਤਾਂ ਬਣਾ ਦਿੱਤਾ ਮਜ਼ਦੂਰਾਂ ਨੇ, ਮਕਾਨ ਤਾਂ ਬਣ ਗਿਆ, ਬੜੀ ਮਿਹਨਤ ਨਾਲ ਤਿਆਰ ਕਰ ਲਿਆ, ਪਰ ਉਸਨੂੰ ਘਰ ਕਿਹਨੇ ਬਣਾਉਣਾ ਹੈ? ਸਾਡਿਆਂ ਗੁਣਾਂ ਨੇ। ਬਹੁਤ ਸੋਹਣੀਆਂ ਚੀਜ਼ਾਂ ਘਰ 'ਚ ਆ ਗਈਆਂ, ਉਹਨੂੰ ਵਰਤਣਾ ਕਹਿੰਦਾ ਹੈ? ਅਸੀਂ TV ਲੈ ਆਉਂਦਾ, ਉਹਨੂੰ ਵਰਤਣਾ ਕਹਿੰਦੇ? ਅਸੀਂ ਜੇ ਸਾਡਾ ਸੁਭਾਅ ਚੰਗਾ ਹੋਏਗਾ, TV 'ਚੋਂ ਵਿਆਖਿਆ ਸੁਣਾਂਗੇ, ਕੀਰਤਨ ਸੁਣਾਂਗੇ, ਚੰਗੇ ਸੰਸਕਾਰ ਸੁਣਾਂਗੇ, ਚੰਗੀ ਸਿੱਖਿਆ ਗ੍ਰਹਿਣ ਕਰਾਂਗੇ, ਚੰਗੀ ਵਿਚਾਰਾਂ ਦੇ ਵਿੱਚੋਂ ਗ੍ਰਹਿਣ ਕਰਾਂਗੇ, ਆਰਟੀਕਲ ਪੜ੍ਹਾਂਗੇ ਇੰਟਰਨੈਟ ਤੋਂ, ਚੰਗੀਆਂ ਧਾਰਮਿਕ ਫਿਲਮਾਂ ਵੇਖਾਂਗੇ, ਚੰਗੇ ਖਿਆਲ ਵੇਖਾਂਗੇ, ਉਹਦੇ ਵਿੱਚੋਂ ਚੰਗੀਆਂ ਕਥਾ ਵਿਚਾਰਾਂ ਸੁਣਾਂਗੇ। ਜੇ ਸੁਭਾਅ ਮਾੜਾ ਆਇਆ ਤਾਂ ਉਹਦੇ ਵਿੱਚੋਂ ਬਹੁਤ ਕੁਝ ਗਲਤ ਵੇਖਣ ਨੂੰ ਵੀ ਹੈ। ਆਪਣੇ ਕੰਮ ਨਰ ਪ੍ਰਾਣੀ ਚਾਕਰੀ ਕਰੇ, ਨਰ ਪ੍ਰਾਣੀ ਚਾਕਰੀ ਕਰੇ, ਨਰਪਤ ਰਾਜੇ, ਨਰਪਤ ਰਾਜੇ ਦੀ ਅਰਥ ਖਾਤਰ ਸਭ ਮਾਇਆ, ਮੈਂ ਮੇਰੀ ਦੇ ਖਾਤਰ, ਮਾਇਆ ਦੇ ਖਾਤਰ ਕੋਈ ਨੌਕਰ, ਕੋਈ ਪ੍ਰਾਣੀ ਰਾਜੇ ਦੀ ਨੌਕਰੀ ਕਰਦਾ ਹੈ? ਕਹਿ ਬੰਦੇ ਹੋ ਸਕਦਾ ਨੌਕਰੀ ਕਰਦਾ ਕੁਤਾਹੀ ਹੋ ਜਾਏ, ਉਹਨੂੰ ਜੇਲ੍ਹ 'ਚ ਬੰਦ ਕਰ ਦੇਵੇ। ਕਹਿ ਬੰਦੇ ਕਹਿ ਦਾਨ ਦੇ, ਹੋ ਸਕਦਾ ਕੋਈ ਸਜ਼ਾ ਲਾ ਦੇਵੇ, ਦਾਨ ਦੇ ਦੇਵੇ। ਕਹਿ ਨਰਪਤ ਮਰ ਜਾਇਆ, ਹੋ ਸਕਦਾ ਰਾਜਾ ਹੀ ਮਰ ਜਾਏ। ਇਹ ਚੀਜ਼ਾਂ ਗਵਾਚ ਗਈਆਂ ਨਾ, ਇਹਦਾ ਅਰਥ ਨਿਰਾਸ਼ਾਵਾਦੀ ਨਹੀਂ ਬਣਾਇਆ ਸਾਨੂੰ ਕਿ ਤੁਸੀਂ ਕੰਮ ਛੱਡ ਦਿਓ, ਪਰ ਦੱਸਿਆ ਭਲਿਆ ਤੇਰੇ ਵਿੱਚੋਂ ਚੰਗਿਆਈ ਕਿੱਥੇ ਗਵਾਚ ਗਈ, ਤੇਰੇ ਤੋਂ ਸ਼ੁਭ ਗੁਣ ਕਿੱਥੋਂ ਗਵਾਚ ਗਏ, ਤੂੰ ਟਾਰਗੇਟ ਹੀ ਆਪਣਾ ਹੀ ਬਣਾ ਲਿਆ, ਤੂੰ ਆਪਣੀ ਮੰਜ਼ਲੀਏ ਨੂੰ ਬਣਾ ਕੇ ਬੈਠ ਗਿਆ, ਦੁਨੀਆਂ ਆਦਤਾਂ ਵਿੱਚ ਫਸ ਕੇ ਗਲਤ ਬਣੇ ਤੁਰਿਆ ਜਾ ਰਿਹਾ, ਸ਼ੁਭ ਗੁਣ ਤੇਰੇ ਜੀਵਨ 'ਚ ਅਲੋਪ ਹੋ ਗਏ ਨੇ। ਕਿੰਨੀ ਪਿਆਰੀ ਗੱਲ ਕੀ ਕਹਿੰਦੇ, ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ, ਸਤਿਗੁਰੂ ਦੀ ਸੇਵਾ ਸਫਲ ਹੈ, ਪਰ ਸਤਿਗੁਰ ਦੇ ਦੱਸੇ ਉਪਦੇਸ਼ ਨੂੰ ਜ਼ਿੰਦਗੀ 'ਚ ਧਾਰਨ ਕੀਤੇ ਆ ਜੀਵਨ ਮਨੁੱਖ ਦਾ ਸਫਲ ਤੇ ਕਾਮਯਾਬ ਹੁੰਦਾ ਹੈ। ਜਿਤ ਹਰ ਹਰ ਨਾਮ ਜਪ ਹਰ ਸੁੱਖ ਪਾਇਆ, ਮਨੁੱਖ ਦਾ ਜੀਵਨ ਸੁਖੀ ਹੁੰਦਾ ਹੈ। ਗੁਰੂ ਦੇ ਉਪਦੇਸ਼, ਗੁਰੂ ਦਾ ਉਪਦੇਸ਼ ਕੋਲ ਹੋਏਗਾ ਨੌਕਰੀ ਵੀ ਚੰਗੀ ਕਰਨੀ ਆਏਗੀ, ਗੁਰੂ ਦਾ ਉਪਦੇਸ਼ ਚੰਗਾ ਕੋਲ ਹੋਏਗਾ ਤੈਨੂੰ ਆਪਣਾ ਕੰਮ ਕਰਨਾ ਵੀ ਚੰਗਾ ਆਏਗਾ, ਚੰਗੇ ਤਰੀਕੇ ਨਾਲ ਕੰਮ ਕਰੇਗਾ। ਨਿਤ ਸੌਦਾ ਸੂਦ ਕੀਚੈ, ਮਨੁੱਖ ਨਿਤ ਸੌਦਾ ਕਰਦਾ, ਵਪਾਰ ਕਰਦਾ, ਬਿਜ਼ਨਸ ਕਰਦਾ, ਬਹੁਤ ਭਾਂਤ ਕਰ, ਬੜਿਆਂ ਤਰੀਕਿਆਂ ਨਾਲ, ਬੜਿਆਂ ਤਰੀਕਿਆਂ ਦੇ ਬਿਜ਼ਨਸ ਹੋ ਰਹੇ ਨੇ। ਮਾਇਆ ਕਹਿਤਾਈ, ਮਾਇਆ ਵਾਸਤੇ ਤੇ ਸੁਣਨਾ, ਹੁਣ ਮਾਲਕ ਜੀ ਸੰਸਾਰ ਦੀ ਬਿਰਤੀ ਬਿਆਨ ਕਰਦੇ ਨੇ। ਜਾਂ ਲਾਹਾਂ ਦੇ ਤਾਂ ਸੁੱਖ ਮਨੇ, ਜਦੋਂ ਲਾਭ ਹੁੰਦਾ, ਜਦੋਂ ਲਾਭ ਘੱਟ ਜਾਂਦਾ ਉਧਰ ਮਨ ਵਿੱਚ ਬੜਾ ਸੁੱਖ ਹੁੰਦਾ। ਕਦੀ ਵੇਖਣਾ ਤੁਸੀਂ ਦੁਕਾਨਦਾਰ ਨੂੰ, ਕੋਈ ਵੀ ਬੰਦਾ ਬਿਜ਼ਨਸਮੈਨ ਹੈ, ਜਦੋਂ ਦੇ 4 ਪੈਸੇ ਵੱਧ ਕਮਾਏ ਜਾਣ ਉਦੋਂ ਤੇ ਨਿਆਣਿਆਂ ਵਾਸਤੇ ਆਪੇ ਚੁੱਕੀ ਹੋਣੇ ਗਿਫਟ, ਆਪੇ ਸਮਾਨ ਚੁੱਕੀ ਹੋਣੇ ਨਿਆਣਿਆਂ ਵਾਸਤੇ, ਜਿੱਦਣ ਤੇ ਖੁਸ਼ਦਾ ਨਿਆਣਾ ਘਰ 'ਚ ਆਉਂਦਿਆਂ ਰੋਂਦਾ ਹੋਵੇ, ਰੋਂਦੇ ਨੂੰ ਕਵੇਗਾ ਲਿਆ ਮੇਰੇ ਕੋਲ ਸਾਵਾ, ਇਹਨੂੰ ਮੈਂ ਖਿਡਾਉਣਾ, ਇਹਨੂੰ ਤੂੰ ਹੋਰ ਕੰਮ ਕਰ ਲਿਆ, ਘਰ ਵਾਲੀ ਨੂੰ ਕਵੇਗਾ, ਮਾਂ ਨੂੰ ਕਵੇਗਾ ਹੋਰ ਕੰਮ ਕਰ ਲਓ, ਲਿਆਓ ਪੁੱਤਰ ਮੈਨੂੰ ਫੜਾ ਦਿਓ। ਜਦੋਂ ਪੈ ਗਿਆ ਘਾਟਾ ਹੱਸਦਾ ਨਿਆਣਾ ਵੀ ਬਾਹਰ ਨੂੰ ਆਵੇ ਚੱਲਿਆ ਨਹੀਂ ਲੱਗਦਾ, ਉਹਦਾ ਅੱਖਾਂ ਬੈਠ ਕੇ ਲਾ ਦਿਓ, ਚੱਲ ਪਿਛਾ ਤੈਨੂੰ ਪਤਾ ਅੱਜ ਮੈਨੂੰ ਘਾਟਾ ਪਿਆ, ਮੈਂ ਤੇ ਅੱਜ ਪਤਾ ਕਿੱਦਾਂ ਸਾਰੀ ਦਿਹਾੜੀ ਬੈਂਕ ਕੱਟੀ, ਉੱਥੇ ਪਾਉਣ ਲਈ ਉਮੀਦਾਂ ਤੇ ਪਾਣੀ ਫਿਰ ਗਿਆ। ਇਹ ਸੰਸਾਰ ਦੇ ਸੌਦੇ ਦੀ ਗੱਲ ਹੋ ਰਹੀ ਹੈ, ਇਹ ਸੰਸਾਰ ਦੇ ਬਿਜ਼ਨਸ ਦੀ ਗੱਲ ਹੋ ਰਹੀ ਹੈ, ਜਿਹਨੇ ਮਨੁੱਖ ਦੇ ਕੋਲੋਂ ਹਾਸਾ ਖੋਲਿਆ, ਜਿਹਨੇ ਮਨੁੱਖ ਦੇ ਕੋਲੋਂ ਜ਼ਿੰਦਗੀ ਜਿਉਣ ਦਾ ਤਰੀਕਾ ਖੋਲਿਆ। ਕਹਿਣ ਲੱਗੇ ਜਾਂ ਲਾਹਾ ਦੇ ਤਾਂ ਸੁੱਖ ਮਨੇ, ਜੇ ਲਾਹਾ ਪ੍ਰਾਪਤ ਹੋਇਆ ਤੇ ਮਨ 'ਚ ਸੁੱਖ ਆ ਗਿਆ,
ਤੋਟਾ ਮਰ ਜਾਈ ਜੇ ਤੋਟਾ ਕਰਦਾ ਮਰ ਗਿਆ ਅੱਜ ਮੈਂ ਅੱਜ ਤੇ ਲੁੱਟਿਆ ਗਿਆ ਅੱਜ ਤੇ ਜ਼ਿੰਦਗੀ ਤਬਾਹ ਹੋ ਗਈ ਅੱਜ ਤਾਂ ਪੱਲੇ ਕੁਝ ਨਹੀਂ ਕਰਦੇ ਗਬੂ ਜਿਹੜਾ ਉਹ ਵਿਚੜਦੇ ਗਬੂ ਜਾਏ ਪਿਆ ਲੋਭੀ ਜਿਹੜਾ ਚਾਰੇ ਕਿੰਨਾ ਪਲ ਇਹ ਮਨ ਦੀ ਅਵਸਥਾ ਜੇ ਤੇ ਕੁਝ ਆ ਗਿਆ ਫਿਰ ਤੇ ਕਹਿਣਾ ਮੇਰੇ ਵਰਗਾ ਕੋਈ ਨਹੀਂ ਜਦੋਂ ਚਲਾ ਗਿਆ ਕਹਿਣਾ ਮੇਰੇ ਵਰਗਾ ਦੁਖੀ ਕੋਈ ਨਹੀਂ ਇਹ ਮਨ ਦੀ ਹਾਲਤ ਸੀ ਕਿੰਨੇ ਪਿਆਰੇ ਬਚਨ ਕਹੇ ਜੋ ਗੁਣ ਸਾਂਝੀ ਜਿਹੜੇ ਗੁਣਾਂ ਦੀ ਸਾਂਝ ਗੁਰੂ ਨਾਲ ਕਰਦੇ ਨੇ ਜੋ ਗੁਣ ਸਾਂਝੀ ਗੁਰ ਸਿਉਂ ਕਰੇ ਜਿਹੜੇ ਗੁਣਾਂ ਦੀ ਸਾਂਝ ਗੁਰੂ ਦੇ ਉਪਦੇਸ਼ ਮੁਤਾਬਕ ਕਰਦੇ ਨੇ ਨਿਤ ਸੁੱਖ ਪਾਈ ਉਹ ਜੀਵਨ ਚ ਸਦਾ ਸੁਖੀ ਹੁੰਦੇ ਉਹਨਾਂ ਦੀ ਦੁਕਾਨ ਤੇ ਮਾਲ ਵੱਧ ਵਿਕੇ ਮਾਲ ਘੱਟ ਵਿਕੇ ਚਾਰ ਪੈਸੇ ਘੱਟ ਕਮਾਏ ਜਾਣ ਚਾਰ ਪੈਸੇ ਵੱਧ ਕਮਾਏ ਜਾਣ ਉਹ ਆਪਣੇ ਮਨ ਦੀ ਉਸ ਸਥਿਤੀ ਨੂੰ ਡਾਵਾਂ ਡੋਲ ਨਹੀਂ ਹੋਣ ਦਿੰਦੇ ਜਿਹਨਾਂ ਕੋਲ ਗੁਰੂ ਦੀ ਸਿੱਖਿਆ ਹੁੰਦੀ ਹੈ ਜਿਹੜੇ ਚੰਗੇ ਨਾ ਚੰਗਾ ਤੇ ਮਾੜੇ ਨਾ ਮਾੜਾ ਇਹਦਾ ਅਰਥ ਗੁਰੂ ਦੀ ਸਿੱਖਿਆ ਅਜੇ ਜੀਵਨ ਦੇ ਵਿੱਚ ਕਾਰਨ ਨਹੀਂ ਕੀਤੀ ਅਜੇ ਗ੍ਰਹਿਣ ਨਹੀਂ ਕੀਤੀ ਸਿੱਖਿਆ ਗੁਰੂ ਦੀ ਜਿਤਨੀ ਭੂਖ ਅਨ ਰਸ ਸਾਧ ਹੈ ਜਿੰਨੀ ਅਨ ਰਸਾਂ ਦੀ ਭੁੱਖ ਜੀਵਨ ਚ ਆ ਜਾਏ ਭਾਵ ਤ੍ਰਿਸ਼ਨਾ ਆ ਜਾਏ ਤਿਤਨੀ ਭੂਖ ਫਿਰ ਲੱਗੇ ਇੱਕ ਰੋਟੀ ਥੋੜਾ ਵੀ ਇੱਕ ਵਾਰੀ ਰੋਟੀ ਖਾ ਲਈ ਤੇ ਭੁੱਖ ਮਿਟ ਜਾਣੀ ਮੁੜ ਕੇ ਸਵੇਰੇ ਲੋੜ ਪੈਣੀ ਹੈ ਇਹ ਪਦਾਰਥਾਂ ਦੀ ਭੁੱਖ ਤੇ ਇੱਦਾਂ ਦੀ ਜਿੰਨੀ ਇੱਕ ਵਾਰ ਲੱਗ ਗਈ ਨਾ ਆਪਾਂ ਲਿਆ ਲਿਆ ਦੇ ਜਾਣੇ ਨੇ ਆਪਾਂ ਕਹਿਣਾ ਅੰਦਰੋਂ ਆਵਾਜ਼ ਆਏਗੀ ਇਹ ਅੰਦਰੋਂ ਆਵਾਜ਼ ਨਹੀਂ ਆਉਣੀ ਕਿਉਂਕਿ ਇਹਦਾ ਕੋਈ ਸੁਭਾਅ ਇੱਦਾਂ ਦਾ ਹੈ ਜਿਤਨੀ ਭੂਖ ਅਨ ਰਸ ਸਾਧ ਹੈ ਤਿਤਨੀ ਭੂਖ ਫਿਰ ਲੱਗ ਹੈ ਜਿੰਨੀ ਭੁੱਖ ਵੱਧਦੀ ਜਾਏਗੀ ਓਨੀ ਭੁੱਖ ਘਟਣੀ ਨਹੀਂ ਭੁੱਖ ਸਗੋਂ ਤੁਸੀਂ ਵੇਖਿਆ ਬੰਦੇ ਨੇ ਰੋਟੀ ਖਾਧੀ ਹੋਵੇ ਸ਼ਾਮਾਂ ਦਾ ਟਾਈਮ ਹੋਵੇ ਤੇ ਉਹਨੂੰ ਕੋਈ ਫਿਰ ਕਹਿ ਦੇ ਪ੍ਰਸ਼ਾਦਾ ਛਕ ਲਓ ਜੀ ਕਹਿੰਦਾ ਨਾ ਤ੍ਰਿਪਤ ਹੋ ਗਿਆ ਖਾਲੀ ਹੈ ਰੱਜ ਗਿਆ ਰੋਟੀ ਖਾਧੀ ਹੁਣ ਖਾਣ ਨੂੰ ਚਿੰਤ ਨਹੀਂ ਕਰਦਾ ਕਿੱਥੇ ਪਾਵਾਂ ਪਾਣੀ ਪੀ ਲਿਆ ਪਿਆਸ ਬੁੱਝ ਗਈ ਗੱਲ ਮੁੱਕ ਗਈ ਕਿਉਂਕਿ ਜਿੰਨੀ ਸਰੀਰ ਨੂੰ ਲੋੜ ਸੀ ਪਾਣੀ ਪੀ ਲਿਆ ਇਹ ਤਾਂ ਕੀ ਗੱਲ ਬਣ ਪਰ ਸੰਸਾਰ ਦੇ ਪਦਾਰਥਾਂ ਦੀ ਭੁੱਖ ਇਹ ਜਿੰਨੀ ਮਨੁੱਖ ਲਵੇਗਾ ਉਨੀ ਭੁੱਖ ਘਟਣੀ ਨਹੀਂ ਭੁੱਖ ਵੱਧਦੀ ਜਾਣੀ ਹੈ ਜਿਸ ਗ੍ਰਹਿ ਬਹੁਤ ਇਸੇ ਗ੍ਰਹਿ ਚਿੰਤਾ ਵਾਲੀ ਗੱਲ ਹੈ ਇਹ ਦੌੜ ਵੱਧਦੀ ਜਾਣੀ ਹੈ ਹੋਰ ਅੱਗੇ ਤੁਰਿਆ ਜਾਣਾ ਮਨੁੱਖ ਨੇ ਜਿਵੇਂ ਬਨਸਪਤੀ ਸੁੱਕੀ ਤੁਸੀਂ ਅੱਗ ਤੇ ਸੁੱਟੀ ਜਾਓ ਅੱਗ ਚੋਂ ਕਦੀ ਆਵਾਜ਼ ਨਹੀਂ ਆਉਂਦੀ ਕਿ ਮੈਂ ਰੱਜ ਗਈ ਹਾਂ ਉਹਦਾ ਸੁਭਾਅ ਹੈ ਉਹਨੇ ਸਾੜ ਕੇ ਸੁਆਹ ਕਰੀ ਜਾਣ ਮਨੁੱਖ ਦੇ ਅੰਦਰ ਵਾਸ਼ਨਾਵਾਂ ਦੀ ਤ੍ਰਿਸ਼ਨਾ ਦੀ ਅੱਗ ਬੜ ਰਹੀ ਹੈ ਇਹ ਤੇ ਮਨੁੱਖ ਸੁੱਟ ਜਾ ਰਿਹਾ ਹੈ ਪਾਈ ਜਾ ਰਿਹਾ ਪਰ ਗੱਲ ਨਹੀਂ ਬਣ ਰਹੀ ਜਿਤਨੀ ਭੂਖ ਅਨਰਸ ਸਾਧ ਹੈ ਤਿਤਨੀ ਭੂਖ ਫਿਰ ਲੱਗੇ ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਅੱਗੇ ਜਿਹੜਾ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ ਕਿਰਪਾ ਦਾ ਪਾਤਰ ਬਣਦਾ ਅਰਥ ਜਿਹਨੇ ਗੁਰੂ ਦੀ ਸਿੱਖਿਆ ਗ੍ਰਹਿਣ ਕਰ ਲਈ ਜਿਹਨੇ ਸਿੱਖਿਆ ਤੇ ਅਸਰ ਕਰ ਲਿਆ ਉਹ ਆਪਣਾ ਫਿਰ ਸਿਰ ਕਿਹਦੇ ਅੱਗੇ ਵੇਚਦਾ ਜੀ ਗੁਰੂ ਅੱਗੇ ਆਪਣਾ ਸਿਰ ਵੇਚ ਦਿੰਦਾ ਪਾਵਾ ਆਪਣਾ ਸਿਰ ਸਮਰਪਿਤ ਕਰ ਦਿੰਦਾ ਜਦੋਂ ਸਿਰ ਦੇ ਦਿੱਤਾ ਜਿਹੜੀ ਚੀਜ਼ ਤੁਸੀਂ ਖਰੀਦ ਲਓ ਜਾਂ ਵੇਚ ਲਓ ਉਸ ਚੀਜ਼ ਤੇ ਮੁੜ ਕੇ ਆਪਣਾ ਹੱਕ ਰਹਿੰਦਾ ਕੋਈ ਜਦੋਂ ਗੱਡੀ ਤੁਹਾਡੇ ਕੋਲ ਹੈ ਕੋਈ ਗੱਡੀ 'ਚ ਹਵਾ ਘੱਟ ਪੁਰਾਏ ਤੇਲ ਘੱਟ ਪੁਰਾਏ ਸਫਾਈ ਨਾ ਕਰੇ ਤੁਹਾਨੂੰ ਦਰਦ ਹੋਏਗਾ ਨਾ ਪਰ ਜਦੋਂ ਗੱਡੀ ਅਗਲੇ ਖਰੀਦ ਲਈ ਮੁੜ ਕੇ ਤੇ ਉਹ ਜੋ ਮਰਜ਼ੀ ਕਰੇ ਤੁਹਾਡਾ ਕੋਈ ਉਹਦੇ 'ਤੇ ਹੱਕ ਹੁਣ ਆਪਾਂ ਇੱਕ ਬੰਨੇ ਕਹਿੰਦੇ ਸਿਰ ਗੁਰੂ ਨੂੰ ਦੇ ਦਿੱਤਾ ਫਿਰ ਇਹ ਸਿਰ ਦੇ ਹੱਕ ਇਹਦਾ ਹੋਣਾ ਚਾਹੀਦਾ ਗੁਰੂ ਦਾ ਪਰ ਹੱਕ ਕਿਹਦਾ ਹੁੰਦਾ ਵੈਸੇ ਕਿਹਦਾ ਹੁੰਦਾ ਜੀ ਹਾਂਜੀ ਦੱਸੋ ਜੀ ਸਾਰਿਆਂ ਨੂੰ ਪਤਾ ਕਿਹਦਾ ਵੈਸੇ ਆਪਣਾ ਹੱਕ ਸਿਰ ਤੇ ਹੱਕ ਕਿਹਦਾ ਵੈਸੇ ਦੱਸਦੇ ਨੇ ਆਪਾਂ ਚੰਗੀ ਤਰ੍ਹਾਂ ਕਿਹਦਾ ਜੀ ਸਿੱਧਾ ਕਹੋ ਜੀ ਆਪਣਾ ਹੀ ਹਾਂ ਕਿਹੜਾ ਗੁਰੂ ਨੇ ਅੱਜ ਰੱਖ ਲੈਣਾ ਮੁੜ ਕੇ ਜਾਣ ਨਹੀਂ ਦੇਣਾ ਬਿਨਾਂ ਸਿਰ ਤੋਂ ਤੇ ਘੱਲ ਨਹੀਂ ਲੱਗੇ ਗੁਰੂ ਪਾਤਸ਼ਾਹ ਦਾ ਮੈਂ ਇਹ ਤਾਂ ਗੱਲ ਪੱਕੀ ਹੈ ਨਾ ਜਦੋਂ ਸਿਰ ਵੇਚ ਦਿੱਤਾ ਫਿਰ ਸਿਰ ਦੇ ਉੱਪਰ ਹੱਕ ਗੁਰੂ ਦਾ ਹੈ ਤੇ ਫਿਰ ਗੁਰੂ ਦਾ ਸਿਰ ਕਿਸੇ ਗਲਤ ਜਗ੍ਹਾ ਥੋੜ੍ਹਾ ਚੁੱਕਣਾ ਚਾਹੀਦਾ ਜਿਹੜਾ ਸਿਰ ਗੁਰੂ ਨੂੰ ਦੇ ਦਿੱਤਾ ਫਿਰ ਸਿਰ ਗਲਤ ਜਗ੍ਹਾ ਜਾਣਾ ਹੀ ਨਹੀਂ ਚਾਹੀਦਾ ਹੁੰਦਾ ਕੀ ਹੈ ਹੁਣ ਸਿਰ ਮੈਂ ਆਪਣਾ ਲੈ ਕੇ ਆਉਣਾ ਤੇ ਫਿਰ ਆਪਣੇ ਲੈ ਕੇ ਚਲਾ ਜਾਂਦਾ ਗੁਰੂ ਨੂੰ ਨਹੀਂ ਦੇ ਕੇ ਜਾਂਦਾ ਗੁਰੂ ਨੂੰ ਸਿਰ ਦੇ ਕੇ ਜੇ ਗੁਰੂ ਨੂੰ ਦੇ ਕੇ ਚਲਾ ਗਿਆ ਅੱਖਾਂ ਗੁਰੂ ਮੁਤਾਬਕ ਵੇਖਣਗੀਆਂ ਮੈਂ ਪਰਾਇਆ ਰੁੱਤ ਤੱਕਣਾ
फिर गल गुरु मुताबिक सुन के मैं कहना ना बहुत गलत सुनना, जे सोच गुरु दे कि सोच चंगी सोचनी पैनी है फिर सब कुछ छड़ना पैना, विषय उतार त्यागने पैने ने। पर एक गल पक्की है, जिहड़ा सुख तेनों गुरु नूं अपना आप दे के मिलना है ना, वह सिख तेनों इन्हां पदार्थां चों प्राप्त नहीं होना। घर भी तेरा बहुत वधिया होएगा, इस कोई शक नहीं, घर भी वधिया होएगा, हर सुख सहूलत होएगी, सुकून होएगा तेरे कोल। एक बार सिर अपना गुरु नूं दे के देख, सिर देण दा अर्थ की है, गुरु ग्रंथ साहिब के अंदर जो उपदेश बख्श किया उन्हें अपने जीवन से लागू करना, उन्हें लागू करना, उस विचार को अपनी जिंदगी का आधार बनना। सो सिर वेचे गुर आ गए तो फिर की होंगे, जन नानक हर रस तृप्त आ, जन नानक हरि दे रस नाल तृप्त हो गया फिर भूख ना लागे, फिर भुख नहीं लगती, फिर भुख जीवन दे लागे नहीं आती, पर जीवन तृप्त हो जाता है। हुण आपां जे चाहुंदे आ कि भुख मिट जाए तो जिंदगी विच तृप्त हो जाए, उहदा इक्को ही तरीका है, साचे नाम की लागे भूख, मैनूं सच दी भुख लग जाए, मैनूं चंगे गुणां दी भुख लग जाए। उत भुख है खाए चलिए दुख, ज्यो ज्यो मैं चंगे गुण ग्रहण करांगा मेरी जिंदगी चो दुख मुकदे जाणगे। इहदा अर्थ असीं दुख जीवन चो घटाउणा चाहुंदे हां, सुख वधाउणा चाहुंदे हां। तरीका सतगुरु ने बड़ा सौखा दस्सिया वी साचे नाम की लागे भूख, सच की भुख लवा ला, सच नूं ग्रहण करना शुरू कर दे, ज्यों ज्यों सच की भुख लगेगी तेरे दुख मुकदे जाणगे। साचे नाम की लागे भूख, उत भुख है खाए चलिए। इस करके गुरु दे कोल आण के अपना सिर वेचण की आदत पा लीए, सिर वेचण दा अर्थ है गुरु दे उपदेश नूं अपने जीवन दे विच वसा के जीवन नूं सोहणा बना सकीए, गुरु की मत नूं अपनी जिंदगी दे विच धारण कर सकीए। जैसा चंदा उगवे, जैसा चंदा उगवे, इन्हां जिंदगियां दे विच रोशनी करन दी समर्था रखदे ने।